तो देख रहे हो जस्ट टीवी, मैं केपी सिंह तुहाडा स्वागत करता। सीबीआई दा विवाद जदों पहली बार चर्चा में आया तो इस मुद्दे ते सियासत होनी लाजमी सी, सियासत होई ते सियासत हो रही है। इस सियासत दे विचाले सवाल कला सियासत तक रुकिया होया नहीं है का, ना कला सीबीआई विवाद तक रुकिया होया है का। इस सवाल दे पिछे बहुत कुछ लुकिया होया है का, जिहड़ा सवाल सड़क तो लैके सुप्रीम कोर्ट तक पूछा जा रहा। असीं इक्को सवाल पूछांगे, सीबीआई ते सियासत क्यों? ਅਸੀਂ ਬਹਿਸ ਇਸੇ ਕਰਕੇ ਕਰ ਰਹੇ ਹਾਂ, ਬਹਿਸ ਦੇ ਵਿੱਚ ਜਿਹੜੇ ਬਿੰਦੂ ਸ਼ਾਮਲ ਹੋਣਗੇ ਉਹਨਾਂ 'ਤੇ ਤੁਹਾਨੂੰ ਇੱਕ ਵਾਰੀ ਨਜ਼ਰ ਦੌੜਾ ਦਈਏ। ਸੀ ਬੀ ਆਈ ਵਿਵਾਦ 'ਤੇ ਸੁਪਰੀਮ ਕੋਰਟ ਦਾ ਕੇਂਦਰ ਅਤੇ ਸੀਬੀਸੀ ਨੂੰ ਨੋਟਿਸ ਹੋਇਆ ਰਿਸ਼ਵਤ ਕਾਂਡ ਦੀ, ਦੋ ਹਫ਼ਤੇ ਵਿੱਚ ਜਾਂਚ ਕਰੇ ਸੀਬੀਸੀ। ਸੁਪਰੀਮ ਕੋਰਟ ਨੇ ਕਿਹਾ ਸੁਪਰੀਮ ਕੋਰਟ ਨੇ ਦੋਵੇਂ ਅਧਿਕਾਰਾਂ ਦੀ ਛੁੱਟੀ ਦੇ ਫੈਸਲੇ ਨੂੰ ਨਹੀਂ ਪਲਟਿਆ, ਅੰਤਰਿਮ ਡਾਇਰੈਕਟਰ ਨੂੰ ਨੀਤੀਗਤ ਫੈਸਲਿਆਂ ਦਾ ਅਧਿਕਾਰ ਨਹੀਂ, ਇਹ ਵੀ ਸੁਪਰੀਮ ਕੋਰਟ ਨੇ ਕਿਹਾ। ਕੇਂਦਰੀ ਮੰਤਰੀ ਅਰੁਣ ਜੇਟਲੀ ਨੇ ਕਿਹਾ ਅਦਾਲਤ ਦੇ ਫੈਸਲੇ ਨੇ ਸਰਕਾਰ ਦਾ ਪੱਖ ਪੂਰਿਆ, ਕਾਂਗਰਸ ਨੇ ਪੂਰੇ ਦੇਸ਼ ਵਿੱਚ ਸੀਬੀਆਈ ਦਫ਼ਤਰਾਂ ਦੇ ਬਾਹਰ ਮੁਜ਼ਾਹਰੇ ਕੀਤੇ ਤੇ ਰਾਫੇਲ ਸੌਦੇ ਦੀ ਜਾਂਚ ਨਾ ਹੋਵੇ ਇਸ ਲਈ ਸੀਬੀਆਈ ਡਾਇਰੈਕਟਰ ਨੂੰ ਹਟਾਇਆ। ਰਾਹੁਲ ਗਾਂਧੀ ਇਹ ਗੱਲ ਕਹਿ ਰਹੇ ਹੈ, ਇਹ ਕਾਂਗਰਸ ਪਹਿਲਾਂ ਵੀ ਕਹਿ ਰਹੀ ਹੈ ਤੇ ਹੁਣ ਵੀ ਕਹਿ ਰਹੀ ਹੈ। ਗੈਰ ਜ਼ਰੂਰੀ ਮੁੱਦਿਆਂ ਤੇ ਕਾਂਗਰਸ ਦੇ ਮੁਜ਼ਾਰੇ, ਸੀਬੀਸੀ ਦੀ ਜਾਂਚ ਸਭ ਸਾਫ਼ ਹੋ ਜਾਵੇਗਾ। ਰਾਜਨਾਥ ਸਿੰਘ, ਕੇਂਦਰੀ ਗ੍ਰਹਿ ਮੰਤਰੀ ਨੇ ਇਹ ਗੱਲ ਕਹਿ ਦਿੱਤੀ ਹੈ। ਸਿਆਸਤ ਕਹਿੰਦੀ ਕੀ ਹੈ, ਵਕੀਲ ਕੀ ਕਹਿੰਦੇ ਆ ਉਹ ਸੁਣ ਲਈਏ। ਨੰਬਰ 1, ਦੈਟ ਦੀ ਸੀਬੀਸੀ ਇਨਕੁਆਇਰੀ ਅਗੇਂਸਟ ਸ਼੍ਰੀ ਅਲੋਕ ਵਰਮਾ ਵੁੱਡ ਬੀ ਕੰਕਲੂਡਿਡ ਵਿਦ ਇਨ 2 ਵੀਕਸ ਪੋਜ਼ਿਟਿਵਲੀ ਐਂਡ ਵੁੱਡ ਬੀ ਸੁਪਰਵਾਈਜ਼ਡ ਬਾਈ ਰਿਟਾਇਰਡ ਜੱਜ ਆਫ ਦਾ ਸੁਪਰੀਮ ਕੋਰਟ ਜਸਟਿਸ ਏਕੇ ਪਟਨਾਇਕ। The court also said that the acting director who has been appointed, Sri Nageshwar Rao, he will not take any major or any policy decisions for the time being, and all the decisions that he has taken, including transfers of officers, transfers of investigations, etc., would be placed in a sealed cover before the court by the government before the next date of hearing, and the next date of hearing is 12th of November. देखिए, कांग्रेस के पास जो है जनहित से जुड़ा मुद्दा कोई शेष नहीं बचा है, इसलिए अनावश्यक इधर उधर के मुद्दों को लेकर जो है लोगों को गुमराह करने की कोशिश कर रही है। तो वो कह रहे रात को 2 बजे उनको हटाया गया, तमाम आरोप लगा रहे राहुल गांधी से डायरेक्ट। भाई ऑलरेडी आपने देखा कि सुप्रीम कोर्ट का आज ही जो है फैसला आया है, तो अब कोई एक अथॉरिटी उसकी जाँच कर रही है, जांच रिपोर्ट की प्रतीक्षा करनी चाहिए। नरेंद्र मोदी साहब के तानाशाही रवैये के खिलाफ जेडे बीजेपी पिंजड़े का तोता दसती सी, अज उस सी बी आई के तोते का गला जिस तरह घोटिया गया है, वो खिलाफ़ साडा प्रदर्शन है। देश के अंदर हो रहे भ्रष्टाचार, देश के सुरक्षा के नाल खिलवाड़, एच ए एल हिंदुस्तान एयरोनोटिक लिमिटेड की कीमत के उत्ते अपने भाईवाल अंबानिया फायदा पहुँचाने वास्ते 40,000 करोड़ का घपला करने पर्दा पाने के खिलाफ साडा प्रदर्शन है। 2019 ਦੇ ਵਿੱਚ ਉਹ ਲੋਕਾਂ ਨੂੰ ਇੱਕ ਇੱਕ ਗੱਲ ਦਾ ਪਤਾ ਲੱਗ ਰਿਹਾ, ਟੋਟਲ ਫੇਲ ਹੋ ਗਈ ਹੈ ਹਰ ਇੱਕ ਗੱਲ 'ਤੇ। ਵਿਕਾਸ ਦਾ ਬਹੁਤ ਵੱਡਾ ਇੱਕ ਧੋਖਾ, ਇੱਕ ਮਖੌਲ ਲੋਕਾਂ ਦੇ ਨਾਲ ਕੀਤਾ ਹੈ, ਕਿਸੇ ਪਾਸਿਓਂ ਕੁਝ ਕਾਮਯਾਬ ਨਹੀਂ ਹੋਏ। ਇਸ ਲਈ ਹੁਣ ਇਹਨਾਂ ਨੂੰ ਡਰ ਹੈ ਕਿ ਅਗਲੇ ਦਿਨਾਂ ਸਾਡੇ 'ਤੇ ਕੀ ਨਾ ਪੈ ਜਾਵੇ। ਇੱਕ ਤੋਂ ਇੱਕ ਬਾਅਦ ਵੱਡੇ ਘਪਲੇ ਇਹਨਾਂ ਦੇ ਸਾਹਮਣੇ ਆ ਰਹੇ ਨੇ, ਉਹ ਹਰ ਇੱਕ ਗੱਲ 'ਤੇ। ਉਹ ਤਾਂ ਇਹਨਾਂ 'ਤੇ ਅਸਰ ਤਾਂ ਕਿਸੇ ਚੀਜ਼ ਦਾ ਨਹੀਂ ਹੋ ਰਿਹਾ, ਅਸੀਂ ਇੱਥੇ ਰੋਜ਼ਾਨਾ ਹੀ ਪ੍ਰੋਟੈਸਟ ਕੋਈ ਨਾ ਕੋਈ ਕਿਸੇ ਢੰਗ ਦਾ ਕਰਦੇ ਰਹੇ ਹਾਂ, ਇਹਨਾਂ 'ਤੇ ਅਸਰ ਨਹੀਂ ਹੁੰਦਾ। ਇਹਦੇ ਨਾਲ ਨਹੀਂ ਕਿ ਅੱਜ ਉਹ ਮੰਨ ਕੇ ਉਹਨਾਂ ਨੂੰ ਵਾਪਸ ਲਗਾ ਦੇਣਗੇ, ਪਰ ਇਹ ਸਾਡਾ ਇੱਕ ਫਰਜ਼ ਬਣਦਾ ਹੈ ਲੋਕਾਂ ਦੇ ਪ੍ਰਤੀ, ਇੱਕ ਲੋਕਤੰਤਰ ਦੇ ਪ੍ਰਤੀ, ਕਿ ਕਾਂਗਰਸ ਪਾਰਟੀ ਜਿਹੜੀ ਕਿ ਰਾਹੁਲ ਗਾਂਧੀ ਦੇ ਤਹਿਤ ਬਹੁਤ ਸ਼ਾਨਦਾਰ ਕੰਮ ਕਰ ਰਹੀ ਹੈ, ਉਹ ਅੱਜ ਖੁਦ ਦਿੱਲੀ ਦੇ ਵਿੱਚ ਇਹਨੂੰ ਆਪਣਾ ਲੀਡ ਕਰ ਰਹੇ ਨੇ। ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਉਹ ਇਹਦੇ ਵਿੱਚ ਆਪਣਾ ਕੰਮ ਅਸੀਂ ਕਰੀਏ ਜ਼ੋਰ ਨਾਲ। ਇਹ ਅੱਜ ਸਾਡਾ ਇੱਕ ਫਰਜ਼ ਬਣਦਾ ਜਿਸ ਨੂੰ ਕਾਂਗਰਸ ਨਿਭਾ ਰਹੀ ਹੈ। ਪੂਰਾ ਦੇਸ਼ ਇਸ ਬਾਤ ਨੂੰ ਸਮਝਦਾ ਹੈ, ਪ੍ਰਧਾਨ ਮੰਤਰੀ ਦੌੜ ਸਕਦੇ ਹੈ, ਭਾਗ ਸਕਦੇ ਹੈ, ਮਗਰ ਛੁੱਪ ਨਹੀਂ ਸਕਦੇ ਸੱਚਾਈ ਸੇ। सच्चाई बाहर आएगी। सीबीआई को हटाने, सीबीआई के डायरेक्टर को हटाने से कुछ फर्क नहीं पड़ेगा, अंत में देश को पता लगेगा कि देश के चौकीदार ने 30,000 करोड़ रुपए अनिल अंबानी के जेब में डाले। रियलिटी ये है कि प्रधानमंत्री ने भ्रष्टाचार किया है और अनिल अंबानी की मदद करने के लिए। जनता के दिल में एक सवाल है और ये बच्चों के दिल में है, युवाओं के, बुजुर्गों के, किसानों के, मजदूरों के, चौकीदार चोर है। सवाल एक ही पूछांगे, बड़ा सवाल इस बहस दे विच ये पूछांगे, देश विच सीबीआई संकट ते कौन सियासत कर रहा है? इस सवाल की चर्चा करांगे। खास पैनल साडा मौजूद हैगा, उहनां तुहानूं तारुफ करा रहे हैं, विक्रमजीत सिंह सीनियर पत्रकार ने। विक्रमजीत सिंह, तुहाडा बहुत स्वागत है। अरविंद मित्तल, भारतीय जनता पार्टी ने, मित्तल साहब के लिए डिबेट बड़ी औखी होगी। मित्तल साहब, तुहाडा बहुत स्वागत है। केवल तिंगड़ा, सवाल इन्हां तों ही बहुत तिखे होणगे। केवल तिंगड़ा, तुहाडा बहुत स्वागत है। कांग्रेस की नुमाइंदगी करते हैं हरजीव गुदारा, स्वराज इंडिया तो ने, पर प्रशांत भूषण जिहड़ा इस पूरे मामले के विच वकील भी है कि ने, वह स्वराज अभियान से इन्हां ते कौमी प्रधान भी है कि है, उन्हां दा पक्ष भी इन्हां समझने की कोशिश करें। हरजीव गुदारा, तुहाडा बहुत स्वागत है। मित्तल साहब जी, रात नूं 2 बजे तबादला, एक कला
ਇੱਥੋਂ ਤੱਕ ਵੇਖਿਆ ਜਾਵੇ ਜਾਂ ਇਹ ਦੇਖਿਆ ਜਾਵੇ ਕਿ ਸੀ ਬੀ ਆਈ ਦੇ ਵਿੱਚ ਗੁਜਰਾਤ ਮਾਡਲ ਤਿਆਰ ਕੀਤਾ ਜਾ ਰਿਹਾ? ਨਹੀਂ, ਗੁਜਰਾਤ ਮਾਡਲ ਦੀ ਤੁਸੀਂ ਗੱਲ ਕਿਵੇਂ ਕਹਿ ਸਕਦੇ ਹੋ? ਕਿਉਂਕਿ ਜੇ ਤੁਸੀਂ ਗੁਜਰਾਤ ਮਾਡਲ ਦੇ ਤੌਰ 'ਤੇ ਰਾਕੇਸ਼ ਅਸਥਾਨਾ ਨੂੰ ਦੇਖਦੇ ਹੋ ਤਾਂ ਤੁਸੀਂ ਇਹ ਵੀ ਦੇਖੋ ਕਿ ਆਸ਼ੀਸ਼ ਸ਼ਰਮਾ ਵੀ ਗੁਜਰਾਤ ਤੋਂ ਸੀ, ਉਹਨਾਂ ਦੀ ਵੀ ਟ੍ਰਾਂਸਫਰ ਹੋਈ, ਉਹਦਾ ਵੀ ਬੜਾ ਜ਼ਿਕਰ ਅਖਬਾਰਾਂ 'ਚ ਹੋਇਆ ਕਿ ਆਸ਼ੀਸ਼ ਸ਼ਰਮਾ ਨੂੰ ਪੋਲਿਸੀ ਦਾ ਜਿਹੜਾ ਉਹ ਕੰਮ ਕਰਦੇ ਸੀ ਐਜ਼ ਏ ਐਡੀਸ਼ਨਲ ਡਾਇਰੈਕਟਰ ਜਾਂ ਜੁਆਇੰਟ ਡਾਇਰੈਕਟਰ ਵੀ ਉਹਨਾਂ ਨੂੰ ਵੀ ਬਦਲ ਦਿੱਤਾ ਗਿਆ, ਇਸ ਦੇ ਉੱਤੇ ਵੀ ਇਤਰਾਜ਼ ਕੀਤਾ ਗਿਆ, ਉਹ ਵੀ ਤਾਂ ਗੁਜਰਾਤ ਤੋਂ ਸੀ, ਮੁੱਦਾ ਗੁਜਰਾਤ ਦਾ ਜਾਂ ਉਹ ਨਹੀਂ ਹੈ। ਮੁੱਦਾ ਇਹ ਹੈ ਕਿ ਸੀ ਬੀ ਆਈ ਦੇ ਦੋ ਸੀਨੀਅਰ ਮੋਸਟ ਆਫਿਸਰਸ ਦੀ ਆਪਸ 'ਚ ਕੰਪਲੇਂਟ ਬਾਜ਼ੀ ਹੋਈ, ਇੱਕ ਸੀ ਬੀ ਸੀ 'ਚ ਕੰਪਲੇਂਟ ਚਲੇ ਗਈ, ਇੱਕ ਦੇ ਖਿਲਾਫ FIR। ਮੁੱਦਾ ਇਹ ਹੈ ਕਿ ਸੀ ਬੀ ਆਈ ਦੇ ਵਿੱਚ ਕੇਂਦਰ ਦਖਲ ਦੇ ਰਹੀ ਹੈ। ਮੇਰੀ ਨਹੀਂ, ਤੁਸੀਂ ਇਹ ਇਹ ਗੱਲ ਤੁਸੀਂ ਹੁਣ ਤਾਂ ਬਿਲਕੁਲ ਵੀ ਨਹੀਂ ਕਹਿ ਸਕਦੇ, ਕੱਲ ਤੱਕ ਤਾਂ ਤੁਸੀਂ ਜੇ ਕੋਈ ਕਹਿੰਦਾ ਸੀ ਤੇ ਕਹਿੰਦਾ ਸੀ, ਅੱਜ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਤਾਂ ਇਹ ਗੱਲ ਬਿਲਕੁਲ ਨਹੀਂ ਕਹੀ ਜਾ ਸਕਦੀ, ਕਿਉਂਕਿ ਜੋ ਫੈਸਲਾ ਸੀ ਬੀ ਸੀ ਨੇ ਦਿੱਤਾ ਉਸਦੇ ਅੰਦਰ ਜੇ ਕੋਈ ਡਿਸਪਿਊਟ ਆਇਆ ਤਾਂ ਉਸ ਡਿਸਪਿਊਟ ਨੂੰ ਠੀਕ ਕਰਨ ਵਾਸਤੇ ਜੋ ਐਜ਼ ਪਰ ਲਾਅ ਸੀ ਬੀ ਸੀ ਨੇ ਡਾਇਰੈਕਸ਼ਨਸ ਦਿੱਤੀਆਂ ਅਸੀਂ ਉਹਨਾਂ ਦੀ ਕੰਪਲਾਇੰਸ ਕੀਤੀ ਔਰ ਸੁਪਰੀਮ ਕੋਰਟ ਦੇ ਵਿੱਚ ਉਹ ਮਿਸਟਰ ਅਲੋਕ ਵਰਮਾ ਉਸ ਮੈਟਰ ਨੂੰ ਲੈ ਕੇ ਗਏ। ਸੁਪਰੀਮ ਕੋਰਟ ਨੇ ਕਿਹਾ ਕਿ ਠੀਕ ਹੈ ਇਹਨੂੰ ਪ੍ਰੋਬ ਹੋਣ ਦਿਓ ਔਰ ਦੋ ਹਫ਼ਤੇ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਰਿਪੋਰਟ ਪੇਸ਼ ਕੀਤੀ ਜਾਵੇ। ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਦੀ, ਵੈਸੇ ਤਾਂ ਉਹਨਾਂ ਨੇ ਕਿਹਾ ਕਿ ਸੀ ਬੀ ਸੀ ਦੀ ਜਿਹੜੀ ਇੰਡੀਪੈਂਡੈਂਟ ਜੁਰਿਸਡਿਕਸ਼ਨ ਹੈ ਅਸੀਂ ਉਹਨੂੰ ਕੁਐਸਚਨ ਨਹੀਂ ਕਰਦੇ, ਪਰ ਉਹਨਾਂ ਨੇ ਟੂ ਮੇਨਟੇਨ ਲੋਕਾਂ ਦਾ ਆਪ ਉਹਦੇ 'ਚ ਭਰੋਸਾ ਕਾਇਮ ਕਰਨ ਵਾਸਤੇ ਉਹਨਾਂ ਨੇ ਰਿਟਾਇਰਡ ਸੁਪਰੀਮ ਕੋਰਟ ਜੱਜ ਮਿਸਟਰ ਏ ਕੇ ਪਟਨਾਇਕ ਉਹਨਾਂ ਨੂੰ ਉਹਨਾਂ ਦੀ ਮੋਨੀਟਰਿੰਗ ਦੇ ਵਿੱਚ ਕਿਹਾ ਵੀ ਸਾਰੀ ਜਾਂਚ ਹੋਏਗੀ ਔਰ ਸਰਕਾਰ ਉਹਦਾ ਸਵਾਗਤ ਕਰਦੀ ਹੈ। ਨਗੇਸ਼ਵਰ ਰਾਓ ਜੀ ਹੁਣ ਰਬਰ ਸਟੈਂਪ ਹੈ? ਨਗੇਸ਼ਵਰ ਰਾਓ ਜੀ ਨੂੰ ਐਡਹੋਕ ਚਾਰਜ ਹੀ ਦਿੱਤਾ ਗਿਆ ਸੀ, ਤੁਸੀਂ ਗੱਲ ਨੂੰ ਸਮਝੋ, ਕਿਸੇ ਨੂੰ ਹਟਾਇਆ ਨਹੀਂ ਸੀ ਗਿਆ। ਸੀ ਬੀ ਸੀ ਨੇ ਕਿਹਾ ਸੀ ਕਿ ਇਹਨਾਂ ਨੂੰ ਛੁੱਟੀ ਤੇ ਭੇਜਿਆ ਜਾਵੇ, ਸੀਲਬੰਦ ਰਿਪੋਰਟ ਮੰਗੀ ਹੈ, ਫੈਸਲੇ ਮੰਗੇ ਹਨ। ਬਿਲਕੁਲ ਬਿਲਕੁਲ, ਮੈਨੂੰ ਉਹਦੇ ਸਰਕਾਰ ਨੇ ਉਹਦੇ ਤੇ ਕੋਈ ਇਤਰਾਜ਼ ਨਹੀਂ ਕੀਤਾ, ਸਰਕਾਰ ਨੂੰ ਨਾ ਉਹਦੇ ਤੇ ਕੋਈ ਇਤਰਾਜ਼ ਹੈ। ਸੀ ਬੀ ਸੀ ਨੇ ਕਿਹਾ ਕਿ ਉਹਨਾਂ ਨੂੰ ਹਟਾਇਆ ਜਾਵੇ, ਉਸਦੇ ਜਗ੍ਹਾ ਤੇ ਕਿਸੇ ਨਾ ਕਿਸੇ ਨੂੰ ਹੈੱਡ ਲਗਾਉਣਾ ਸੀ, ਐਡਹੋਕ ਚਾਰਜ ਦਿੱਤਾ ਗਿਆ ਔਰ ਦੈਟ ਵਾਸ ਓਨਲੀ ਫੋਰ ਦੀ ਪੀਰੀਅਡ ਜਿੰਨੀ ਦੇਰ ਤੱਕ ਉਹ ਸੀ ਬੀ ਸੀ ਇਨਕੁਆਇਰੀ ਨਹੀਂ ਕੰਪਲੀਟ ਕਰ। ਠੀਕ ਹੈ, ਕੇਵਲ ਤਿੰਗੜਾ ਸਾਹਿਬ, ਜਦੋਂ ਜੋ ਵੀ ਫੈਸਲੇ ਸੁਪਰੀਮ ਕੋਰਟ ਨੇ ਕਿਹਾ ਸਾਡੇ ਕੋਲ ਭੇਜ ਦਿਓ, ਠੀਕ ਹੈ, ਇਟਸ ਫਾਈਨ। ਠੀਕ ਹੈ, ਕੇਵਲ ਤਿੰਗੜਾ ਸਾਹਿਬ, ਤੁਸੀਂ ਤਾਂ ਸੋਚ ਰਹੇ ਸੀਗੇ ਸਰਕਾਰ ਨੂੰ ਝਟਕਾ ਲੱਗੂਗਾ, ਤੁਸੀਂ ਇੰਤਜ਼ਾਰ ਕਰ ਰਹੇ ਸੀਗੇ, ਸਰਕਾਰ ਤਾਂ ਕਹਿੰਦੀ ਸਾਨੂੰ ਕੋਈ ਝਟਕਾ ਨਹੀਂ ਲੱਗਿਆ। ਨਹੀਂ ਨਹੀਂ, ਬਿਲਕੁਲ ਗਲਤ ਕਹਿ ਰਹੇ ਹੋ, ਸਰਕਾਰ ਨੂੰ ਝਟਕਾ ਨਹੀਂ, ਸਰਕਾਰ ਝਟਕੇ ਦੇ ਅੰਦਰ ਹੈ। ਪਰ ਦੂਸਰੀ ਗੱਲ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਜਿਹੜੀ ਇੱਕ ਸੀਨੀਅਰ ਅਫੀਸਰ ਸੀਗਾ ਸੀ ਬੀ ਆਈ ਦੇ ਅਲੋਕ ਵਰਮਾ, ਉਹਨਾਂ ਦੇ ਉੱਤੇ ਇੱਕ ਜੂਨੀਅਰ ਅਫਸਰ ਨੂੰ ਸਪੈਸ਼ਲ ਡਾਇਰੈਕਟਰ ਕਿਉਂ ਬਣਾਇਆ ਗਿਆ? ਅਲੋਕ ਵਰਮਾ ਦੇ ਉੱਪਰ ਇਲਜ਼ਾਮ ਕੀ ਹੈ? ਦੇਖਿਏ, ਮੈਂ ਅਲੋਕ ਵਰਮਾ ਦੇ ਉੱਪਰ ਇਲਜ਼ਾਮ ਕੀ ਹੈ, ਮੈਨੂੰ ਇਹਦਾ ਪਹਿਲਾਂ ਜਵਾਬ ਦਿਓ ਤੁਸੀਂ। ਦੇਖਿਏ, ਪਹਿਲਾਂ ਕੇ ਪੀ ਸਿੰਘ ਜੀ, ਆਪਾਂ ਪਹਿਲੇ ਸਿਰੇ ਤੋਂ ਸ਼ੁਰੂ ਕਰੀਏ, ਇਹ ਜਿਹੜੇ ਅਸਥਾਨਾ ਜੀ ਲਗਾਏ ਗਏ ਸੀਗੇ ਇਹ ਜੂਨੀਅਰ ਅਫਸਰ ਸੀਗੇ ਔਰ ਸੀਨੀਅਰ ਦੇ ਉੱਤੇ ਲਗਾਏ ਗਏ ਸੀ, ਇਸ ਦੇ ਉੱਤੇ ਕਿਹੜੀ ਪਰਮਿਸ਼ਨ ਲਈ ਗਈ ਸੀ ਸੀ ਬੀ ਸੀ ਦੀ ਔਰ ਕਿਸ ਤਰ੍ਹਾਂ ਲਗਾਏ ਗਏ ਸੀ, ਇਹਦੇ ਉੱਤੇ ਸਵਾਲ ਹੈ ਸਭ ਤੋਂ ਪਹਿਲਾਂ। ਦੂਜੀ ਗੱਲ, ਜਿਹੜੀ ਜਿੰਨੀ ਦੇਰ ਕੌਣ ਕੌਣ ਹੈ ਟਿੰਗੜਾ ਸਾਹਿਬ, ਸੀ ਬੀ ਸੀ 'ਚ ਕੌਣ ਕੌਣ ਹੁੰਦਾ? ਸੀ ਬੀ ਸੀ ਦੇ ਵਿੱਚ ਵਿਪਕਸ਼ ਦੇ ਨੇਤਾ, ਪ੍ਰਾਈਮ ਮਿਨਿਸਟਰ ਔਰ ਸੁਪਰੀਮ ਕੋਰਟ ਦੇ ਚੀਫ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਜਿੰਨੀ ਦੇਰ ਤੱਕ ਸਪੈਸ਼ਲ ਡਾਇਰੈਕਟਰ ਜਿਹੜੇ ਪਹਿਲੀ ਵਾਰ ਲੱਗੇ ਆਪਣੇ ਇਹਦੇ ਵਿੱਚ ਸੈਂਟਰ ਉਹਦੇ ਸੀ ਬੀ ਆਈ ਦੇ ਵਿੱਚ, ਇਹ ਇਹ ਇੰਡੀਪੈਂਡੈਂਟ ਏਜੰਸੀ ਸੀ, ਉਹਨਾਂ ਨੂੰ ਸਪੈਸ਼ਲ ਡਾਇਰੈਕਟਰ ਦੀ ਪੋਸਟ ਕਿਸ ਆਦਮੀ ਨੇ ਕਿਵੇਂ ਕ੍ਰੀਏਟ ਕਰਵਾਈ ਗਈ, ਇਹਦੇ ਉੱਤੇ ਸਵਾਲ ਹੈ। ਦੂਜੀ ਗੱਲ, ਜਿਸ ਟਾਈਮ 'ਤੇ ਉਹ ਕੰਮ ਚੱਲ ਰਿਹਾ ਸੀ, ਉਹ ਕੰਮ ਹੋ ਰਿਹਾ ਸੀਗਾ, ਉਸ ਟਾਈਮ ਦੇ ਵਿੱਚ ਕਿੰਨੇ ਕਿੰਨੇ ਕਾਰਵਾਈਆਂ ਜਿਹੜੀਆਂ ਸਪੈਸ਼ਲ ਡਾਇਰੈਕਟਰ ਨੇ ਕੀਤੀਆਂ, ਉਹਦੇ ਉੱਤੇ ਸਾਰੇ ਸਵਾਲ ਨੇ। ਕਿੰਨੇ ਸਪੈਸ਼ਲ ਕੰਮ ਕਰਵਾਏ ਗਏ, ਕਿੱਥੇ ਕਿੱਥੇ ਰੇਡਸ ਸੀ ਬੀ ਆਈ ਦੀਆਂ ਵੱਜੀਆਂ, ਕਿਸ ਤਰੀਕੇ ਨਾਲ ਮਾਰੀਆਂ ਗਈਆਂ, ਕਿਹਦੀਆਂ ਡਾਇਰੈਕਸ਼ਨਾਂ ਦੇ ਉੱਤੇ ਉਹ ਤੋਤਾ ਜਿਹੜਾ ਆਪਾਂ ਇਹ ਕਹਿੰਦੇ ਹੁੰਦੇ ਸੀ ਪੁਰਾਣੇ ਟਾਈਮ ਦੇ ਵਿੱਚ ਵੀ, ਉਹ ਸੀ ਬੀ ਆਈ ਤੋਤਾ ਟਾਈਮ ਵਿੱਚ ਨਹੀਂ, ਤੁਹਾਡੇ ਟਾਈਮ ਵਿੱਚ ਕਿਹਾ ਗਿਆ ਸੀ? ਸਾਡੇ ਟਾਈਮ ਦੀ ਪੁਰਾਣੇ ਟਾਈਮ ਵਿੱਚ ਕੋਰਟ ਨੇ ਟਿੱਪਣੀ ਕੀਤੀ ਸੀ, ਪੁਰਾਣੇ ਟਾਈਮ ਦੀ ਕੋਰਟ ਨੇ ਟਿੱਪਣੀ ਕੀਤੀ ਸੀ, ਸਾਡਾ ਟਾਈਮ ਹੀ ਪੁਰਾਣਾ ਟਾਈਮ ਸੀ, ਸਾਡਾ ਟਾਈਮ ਹੀ ਪੁਰਾਣਾ ਟਾਈਮ ਸੀ। ਕੇਪੀ ਸਿੰਘ ਜੀ, ਸਾਡਾ ਟਾਈਮ ਹੀ ਪੁਰਾਣਾ ਟਾਈਮ ਸੀ, ਇਹਨਾਂ ਦਾ ਨਵਾਂ ਟਾਈਮ ਸੀ, ਮੈਂ ਤਾਂ ਉਹੀ ਉਹਦੇ ਉੱਤੇ ਹੀ ਸਵਾਲ ਕਰ ਰਿਹਾ ਕਿ ਜਿਹੜੇ ਉਹ ਨਵੇਂ ਡਾਇਰੈਕਟਰ ਜਿਹੜੇ ਸਪੈਸ਼ਲ ਡਾਇਰੈਕਟਰ ਬਣਾਏ ਗਏ ਜੂਨੀਅਰ ਅਫਸਰ ਸੀਨੀਅਰ ਦੇ ਉੱਪਰ, ਉਹਨਾਂ ਨੇ ਕੀ ਕੰਮ ਉਹਨਾਂ ਦੀ ਗੱਲ ਮੰਨ ਕੇ ਕੀਤੇ ਨਾ ਮੰਨ ਕੇ ਕੀਤੇ? ਸਵਾਲ ਕੀਤਾ ਹੈ ਤੇਰਾ ਸਾਹਿਬ, ਜਵਾਬ ਨਹੀਂ ਦੇ ਰਹੇ ਤੁਸੀਂ, ਜਵਾਬ ਨਹੀਂ ਦੇ ਰਹੇ। ਵਰਮਾ ਸਾਹਿਬ ਤੇ, ਵਰਮਾ ਸਾਹਿਬ ਤੇ ਕੀ ਇਲਜ਼ਾਮ ਲੱਗੇ ਸੀਗੇ? ਦੇਖੋ, ਇਲਜ਼ਾਮ ਦੀ ਗੱਲ ਬਾਅਦ ਚੋਂ ਆਉਂਦੀ ਹੈ, ਸਭ ਤੋਂ ਤੁਸੀਂ ਅਲੋਕ ਵਰਮਾ ਦੇ ਨਾਲ ਖੜੇ ਹੋ, ਕਾਂਗਰਸ ਅਲੋਕ ਵਰਮਾ ਨਾਲ ਖੜੀ ਹੈ। ਦੇਖੋ ਰਜੀਤ ਗਾਰਾ ਸਾਹਿਬ, ਮੈਂ ਠੀਕ ਠੀਕ ਹੈ, ਤੁਸੀਂ ਉਹ ਕਹਿ ਰਹੇ ਹੋ ਜਾਂ ਨਾਲ ਖੜੇ ਹੋ ਨਾ, ਅਸੀਂ ਖੜੇ ਆ, ਅਸੀਂ ਖੜੇ ਆ। ਦੇਖੋ, ਪਹਿਲਾਂ ਮੇਰੀ ਗੱਲ ਸੁਣ ਲਓ ਕੇਪੀ ਸਿੰਘ ਜੀ, ਜੋ ਤੁਸੀਂ ਸਵਾਲ ਪੁੱਛ ਰਹੇ ਹੋ ਤਾਂ ਜਵਾਬ ਲਓ। ਅਸੀਂ ਖੜੇ ਆ
जो इस टाइम ते हालात हो रहे हैं, चार साल च जो अपना जो काम होया हले तक देश दे उच्च संस्थाना दा मोदीकरण होया और मोदीकरण दे विच जो खुद ही मोदी हो गए कोतवाल, अब डर काहे का, ये गल जड़ा हो रहा है, इन्हें उत्ते सवाल है। ठीक है, अजीब दरअसल सवाल यह है कि सरकार कहती है कि सीवीसी की सिफारिश आधार से असी हटाया। सवाल बड़ा महत्वपूर्ण है कि सीवीसी किस तरीके नियुक्ति करता है, सीवीसी जोड़े भी सारे ने कहा। मेरा सवाल यह है आलोक वर्मा साहब से की इल्जाम है, कांग्रेस उन्होंने नाल खड़ी दिखाई देती है। पहला तो एक पूरी परिस्थिति समझ ली है आप, ढींगड़े साहब ने भी कहा कि बीजेपी आरोप लादी तोता, याद करिए सुप्रीम कोर्ट ने कांग्रेस के राज किया सीबीआई तोता, बहुत खतरनाक गल सी। पर हुण उस तो अगे खतरनाक गल हो गई है कि यह बीजेपी सरकार उस तोते नू जिवें अगे सुणदे सी ना कबूतरां दी लड़ाई कराई जांदी है, इह सरकार ने आपदे हितां वास्ते उह कबूतरां दी लड़ाई मंगू सीबीआई नू आपस च लड़ा दिता। लड़ाई की है? उह आस्थाना जिहनूं स्पैशल डायरैक्टर बनाया गया, उह गोधरा इंसीडेंट जिहड़ा होया उहदी जांच कीती सी, उह एसआईटी दा मैंबर सी उदों, ठीक है, उत्थों गल शुरू हुंदी है। ते जिस तरह उहने जांच कीती, जिस तरह दी रिपोर्ट दित्ती, जिवें मोदी सरकार ते बीजेपी दे फेवर च खड़ा होया, उहनूं चुक के आर के दत्ता जिहड़े उस तों सीनियर सी, उहनूं पासे करके सारे आरोपां तों बावजूद उहनूं डायरैक्टर बनाउण दी गल होई, स्पैशल डायरैक्टर। हुण उहते आरोप की सीगे, 2011 च मोस्ट प्रोबेबली एक इनकम टैक्स डिपार्टमेंट ने रेड कीती किसी एक स्टेरिंग बायोटेक कंपनी दे 25 थावां ते, उहदे खिलाफ जो कुछ डायरियां मिलियां, उन्हां डायरियां दे विच तां आस्थाना जी दा नां सीगा कि इन्हां नूं पैसे गए ने। हुण उह डायरियां ते सीबीआई आई टी डिपार्टमेंट ने अगे कार्रवाई नहीं की, इस करके पिछले समय दे जाके अगस्त 2017 दे विच एफआईआर दर्ज हो गई उन्हां इनकम टैक्स ऑफिसर के खिलाफ, ते वो जिहड़ी रिपोर्ट आई उस रिपोर्ट के मुताबिक आलोक वर्मा ने एफआईआर दर्ज करके जांच कराने का हुक्म करता कि तुसी 2011 तो लैके डायरियां तुहाडे कोल आईयां ने, तुसी संभाल के रखियां ने, चुपचाप रखियां ने, हो की रहा है? ते इस तो पहला आस्थाना की जो अपॉइंटमेंट हुई, प्रशांत भूषण ने सुप्रीम कोर्ट च पटीशन फाइल करके कहा कि अपॉइंटमेंट गलत है, एक तो जूनियर के उत्ते सीनियर सीनियर के उत्ते जूनियर बिठा रहे हो, दूजा ये बंदा तो ये तो लांछन ने, इस जिन्हें गंभीर लांछन ने इस बंदे सीबीआई च बिठाओगे तो साढ़े देश की जांच एजेंसी का बनेगा कि उदों ये ध्यान रहना चाहिए। उदों बाकी कांग्रेस हो या कोई होर होने वो आस्थाना की जांच अपॉइंटमेंट उस तरह चैलेंज नहीं किया, प्रोटेस्ट उदों नहीं होए, उदों भी होने चाहिए सी, ये बेसिक गल सी। हुण जदों आस्थाना दे उत्ते जाके ग्रिप कसना शुरू होया, दूजे पासे की हो रहा सी, दैट इज मोर इंपोर्टेंट। राफेल केस दे विच प्रशांत भूषण, अरुण शौरी, यशवंत सिन्हा तिन्ना ने जाके आलोक वर्मा नूं कंप्लेंट दित्ती 132 पेज दी कि इहदी जांच कराओ। जदों ये होया कि एक पासे आस्थाना दी खिलाफ ग्रिप कस रहे है, दूजे पासे राफेल दे विच जांच करवा सकदा है, उदों उह पहला आस्थाना दे खिलाफ हुंदे उहनूं बचाउण दी कोशिश होई, आलोक वर्मा नूं बिना किसी सीवीसी बिना किसी प्रोसीजर, जिहड़े इन्हां ने कहा प्रोसीजर यह है कि नवा कौन लाएगा, वो सीवीसी दे मेंबर नहीं होंगे, होंगे चीफ जस्टिस दे अपोजिशन लीडर, सीवीसी दे पोस्ट जिहड़ी अपॉइंटेड है उहदी प्रक्रिया है, परंतु कोलिजियम दे मेंबर होंगे ने जिहड़ा सीबीआई दे डायरेक्टर नूं लांदी है, उन्हां नूं सलाह नहीं की, नवा बंदा लिया था नागेश्वर राव, नागेश्वर राव कौन है, उहदे खिलाफ तो आलोक वर्मा ने पहले ही कंप्लेंट की हुई है कि उहदे खिलाफ इस तरह के मामले चल रहे थे जिन्हां दे विच इंक्वायरी चल रही थी कि इंक्वायरी होनी चाहिए है, वो नागेश्वर लैके बिठा। तुसीं इह कहना चाह रहे हो कि आलोक वर्मा किसी केसां दी जांच विच लगे सी, इस करके उन्हां नूं हटाया गया, तुसीं इही कहना चाह रहे हो? इसे नहीं, बहुत साफ साफ आस्थाना दे खिलाफ राफेल केस दी जांच दे विच उन्हां ने टाइम दिता प्रशांत भूषण ते यशवंत सिन्हा अरुण शौरी नूं, नाले क्या मैं जांच मैं इहदे के पॉजिटिव एक्शन लूंगा, इह दो गल्लां बहुत बड़ियां सी। चलो एक छोटा ब्रेक लैणे, ब्रेक तों वापस आवांगे। तोते दी आजादी दा विरोधियों नूं फिकर किन्ना हैगा, सवाल बहुत महत्वपूर्ण हैगा। सीबीआई ते सियासत कीती जा रही है, इस सियासत दे पिछे केड़ी खेड चलदी पई है, उसका जिक्र करना लाजमी हैगा। ब्रेक तों वापस आके सीनियर पत्रकार विक्रम जी साडा होण के उन्हां नूं समझण दी कोशिश करांगे इस मामले दे विच सियासत केड़ी खेड खेड रही है। देश विच सीबीआई ते संकट ते कौन सियासत कर रहा है? विक्रम जी सिंह, इस सियासत दे पर्दे दे पिछे की लुकिया होया? थोड़ा जिहा चाना अजीब उदाहरण ने पाया हैगा कि सारा मामला राफेल सौदे नाल जोड़ दिता जाए। नहीं, आई थिंक राफेल का जड़ा जोड़ना वो बहुत ही ज़्यादा पोलिटिसाइज्ड एलीगेशन हैगी है। राफेल विच की मेरिट्स ने वो सानू इन एट द मोमेंट बहुत कॉम्प्लैक्स है, वी शुड नॉट जज ओनली बाय राफेल, बट देर इज सर्टनली अ नेक्सस बिटवीन द प्राइम मिनिस्टर ऑफिस एंड मिस्टर अस्थाना, और ये नेक्सस सानू बड़ी साफ नज़र आंदा है जब मिस्टर खुलबे
ਜਿਹੜੇ ਐਡੀਸ਼ਨਲ ਸੈਕਟਰੀ ਨੇ ਪ੍ਰਾਈਮ ਮਿਨਿਸਟਰ ਆਫਿਸ ਵਿੱਚ ਉਹ ਸੀ ਬੀ ਆਈ ਇਨਵੈਸਟੀਗੇਟ ਕਰ ਰਹੇ ਨੇ ਕੋਲ ਮਾਈਨ ਸਕੈਮ ਆਫ ਵੈਸਟ ਬੰਗਾਲ। ਮਿਸਟਰ ਖੁਲਬੇ ਉਸ ਟਾਈਮ ਵੈਸਟ ਬੰਗਾਲ ਕਾਡਰ ਦੇ ਆਈ ਐਸ ਉਹ ਉਹਨਾਂ ਦੇ ਉਸ ਟਾਈਮ ਹੀ ਵਾਜ ਦੀ ਮਾਈਨਿੰਗ ਐਡਵਾਈਜ਼ਰ। ਉਹਨਾਂ 'ਤੇ ਕੇਸ ਲੱਗਿਆ। ਹੁਣ ਅਸਥਾਨਾ ਜੀ ਚਾਹੁੰਦੇ ਸੀ ਕਿ ਉਹਨਾਂ ਨੂੰ ਸਿਰਫ ਉਸ ਕੇਸ 'ਚ ਵਿਟਨੈਸ ਬਣਾਇਆ ਜਾਏ ਅਤੇ ਮਿਸਟਰ ਅਲੋਕ ਵਰਮਾ ਜਿਹੜਾ ਡਾਇਰੈਕਟਰ ਸੀ ਉਹ ਚਾਹੁੰਦੇ ਸੀ ਹੀ ਸ਼ੁੱਡ ਬੀ ਪ੍ਰੋਸੀਕਿਊਟਿਡ। ਔਰ ਇਹ ਦੇਖੋ ਮਿਸਟਰ ਖੁਲਬੇ ਡਾਇਰੈਕਟਲੀ ਐਡੀਸ਼ਨਲ ਸੈਕਟਰੀ ਨੇ ਪ੍ਰਾਈਮ ਮਿਨਿਸਟਰ ਆਫਿਸ ਵਿੱਚ। ਦੂਜੇ ਇਹਦੇ ਵਿੱਚ ਕੇਸ ਇਨਵੋਲਵ ਹੁੰਦੇ ਨੇ ਮਿਸਟਰ ਸਮੰਤਕਾਰ ਕੁਮਾਰ ਗੋਇਲ ਜਿਹੜੇ ਸਪੈਸ਼ਲ ਡਾਇਰੈਕਟਰ ਨੇ ਰੋ ਵਿੱਚ, ਪੰਜਾਬ ਕਾਡਰ ਦੇ ਆਈ ਪੀ ਐੱਸ ਆਫਿਸਰ ਨੇ। ਉਹਨਾਂ ਦੀ ਅਪੇਰੈਂਟਲੀ ਕਨਵਰਸੇਸ਼ਨਸ ਹੈਵ ਬੀਨ ਟੇਪਡ ਬਿਟਵੀਨ ਅਸਥਾਨਾ ਐਂਡ ਗੋਇਲ, ਔਰ ਗੋਇਲ ਜਿਹੜਾ ਅਸਥਾਨਾ ਦੇ ਖਿਲਾਫ ਐੱਫ ਆਈ ਆਰ ਸੀ ਬੀ ਆਈ ਡਾਇਰੈਕਟਰ ਨੇ ਲੌਂਚ ਕਰਵਾਇਆ ਉਹਦੇ ਵਿੱਚ ਉਹਨੂੰ ਇੱਕ ਵਿਟਨੈਸ ਬਣਾਇਆ ਗਿਆ। ਠੀਕ ਹੈ, ਸੋ ਇਟ ਇਜ਼ ਨੋਟ ਓਨਲੀ ਰਾਫੇਲ, ਇਹਦੇ ਵਿੱਚ ਪ੍ਰਾਈਮ ਮਿਨਿਸਟਰ ਆਫਿਸ ਦੇ ਬੰਦੇ ਵੀ ਡਾਇਰੈਕਟਲੀ ਇਨਵੋਲਵਡ ਨੇ। ਉਹਨਾਂ ਨੂੰ ਲਿੰਕਅਪ ਹੋ ਰਿਹਾ ਵਿਦ ਇਨਵੈਸਟੀਗੇਸ਼ਨ, ਸੋ ਉਹਨਾਂ ਨੂੰ ਇਹ ਵੀ ਬੜਾ ਦਖਲ ਹੈ ਇਸ ਪੂਰੇ ਮਾਮਲੇ ਦੇ ਵਿੱਚ। ਦੇਖੋ ਸੀ ਬੀ ਆਈ ਪ੍ਰਾਈਮ ਮਿਨਿਸਟਰ ਆਫਿਸ ਦੇ ਡਾਇਰੈਕਟਲੀ ਹੇਠਾਂ ਆਉਂਦਾ ਹੈਗਾ। ਠੀਕ ਹੈ ਨਾ, ਓਨਲੀ ਥਿੰਗ ਇਜ਼ ਜਿਹੜੇ ਸੀ ਬੀ ਆਈ ਡਾਇਰੈਕਟਰ ਦੀ ਜਿਹੜੀ ਅਪੁਆਇੰਟਮੈਂਟ ਹੁੰਦੀ ਹੈ ਇਟ ਇਜ਼ ਡਨ ਬਾਏ ਦ ਪ੍ਰਾਈਮ ਮਿਨਿਸਟਰ, ਦ ਚੀਫ ਜਸਟਿਸ ਆਫ ਇੰਡੀਆ ਐਂਡ ਦ ਲੀਡਰ ਆਫ ਓਪੋਜੀਸ਼ਨ ਦਾ ਇੱਕ ਸਿਲੈਕਸ਼ਨ ਕਮੇਟੀ ਹੁੰਦੀ ਹੈ। ਠੀਕ ਹੈ ਨਾ, ਸੋ ਉਹਨਾਂ ਦੀ ਅਪੁਆਇੰਟਮੈਂਟ ਇਜ਼ ਬਿਯੋਂਡ ਦੀ ਪਾਵਰ ਆਫ ਦ ਗਵਰਨਮੈਂਟ ਆਫ ਇੰਡੀਆ। ਰੈਸਟ ਜਿਸ ਤਰ੍ਹਾਂ ਮਿਸਰਾ ਅਸਥਾਨਾ ਦੀ ਅਪੁਆਇੰਟਮੈਂਟ ਸੀ ਉਹ ਗਵਰਨਮੈਂਟ ਆਫ ਇੰਡੀਆ ਨੇ ਡਾਇਰੈਕਟਲੀ ਕੀਤੀ। ਅਸਥਾਨਾ ਦੀ ਅਪੁਆਇੰਟਮੈਂਟ ਦਾ ਟਾਈਮ ਬੜੇ ਕਲੀਅਰ ਐਵੀਡੈਂਸ ਸੀ ਸਟਰਲਿੰਗ ਬਾਇਓਟੈਕ ਵਿੱਚ ਇਨਵੋਲਵਮੈਂਟ ਉਹਨਾਂ ਦੀ ਕੇਸ ਵਿੱਚ, ਬਟ ਇਟ ਵਾਜ਼ ਓਵਰਰੂਲਡ ਬਾਏ ਦ ਸੀ ਬੀ ਸੀ ਐਂਡ ਹੀ ਵਾਜ਼ ਪੁੱਟ ਇਨ ਟੂ ਦ ਸੀ ਬੀ ਆਈ। ਠੀਕ ਹੈ ਨਾ, ਇਹਦੇ ਪਿੱਛੇ ਕੀ ਹੈ? ਇਹਨੂੰ ਇੱਕ ਪਰਸਨਲ ਫਿਊਡ ਜਿਹਾ ਬਣਾਤਾ ਹੈ ਬਿਟਵੀਨ ਟੂ ਆਫਿਸਰਸ, ਵਰਮਾ ਵਰਸਿਸ ਅਸਥਾਨਾ। ਤੁਸੀਂ ਮੀਡੀਆ 'ਤੇ ਦੇਖੋਗੇ ਕਿ ਇਹ ਸਾਰੀ ਜਿਹੜੀ ਨੈਰੇਟਿਵ ਆ ਰਿਹਾ ਇਹ ਅਸਥਾਨਾ ਵਰਸਿਸ ਵਰਮਾ ਰਿਹਾ, ਬਟ ਇਹ ਗੇਮ ਬਹੁਤ ਡੀਪ ਗੇਮ ਹੈ। ਇਹ ਗੇਮ ਇਹ ਹੈਗੀ ਆ ਕਿ ਅਸਥਾਨਾ ਇੱਕ ਟੂਲ ਸੀਗਾ ਪੋਲੀਟੀਕਲ ਫੋਰਸਿਸ ਦਾ, ਜੋ ਪੋਲੀਟੀਕਲ ਫੋਰਸਿਸ ਦੇ ਕਹਿਣ 'ਤੇ ਇੱਕ ਸੈਕਸ਼ਨ ਆਫ ਓਪੋਜੀਸ਼ਨ ਨੂੰ ਟਾਰਗੇਟ ਕਰੂਗਾ। ਠੀਕ ਹੈ, ਅਤੇ ਆਪਣੇ ਬੰਦੇ ਜਿਹੜੇ ਆ ਉਹਨਾਂ ਨੂੰ ਬਚਾਊਗਾ। ਸੋ ਦੂਜੇ ਹੋ ਗਏ ਗੰਦੇ, ਆਪ ਹੋ ਗਏ ਸਵੱਛ ਭਾਰਤ। ਠੀਕ ਹੈ ਨਾ, ਸਾਡੇ ਕੱਪੜੇ ਹੋ ਗਏ ਚਿੱਟੇ, ਦੂਜਿਆਂ ਦੇ ਹੋ ਗਏ ਗੰਦੇ। ਸੋ ਇਹ ਪੋਲੀਟੀਕਲ ਗੇਮ ਚੱਲ ਰਹੀ ਸੀ ਥਰੂ ਪੀਪਲ ਲਾਈਕ ਅਸਥਾਨਾ, ਕਿਉਂਕਿ ਜਿਹੜਾ ਅਲੋਕ ਵਰਮਾ ਸੀ ਉਹ ਇਹਨਾਂ ਦੀ ਲਾਈਨ ਨੀ ਟੋ ਕਰ ਰਿਹਾ ਸੀਗਾ। ਗਵਰਨਮੈਂਟ ਦੀ ਜਿਹੜੀ ਆ, ਗਵਰਨਮੈਂਟ ਦੇ ਵੱਡੇ ਵੱਡੇ ਬੰਦੇ ਅੱਜ ਬੈਠੇ ਨੇ ਉਹਨਾਂ ਦੀ ਲਾਈਨ ਟੋ ਨਹੀਂ ਕਰ ਰਿਹਾ ਸੀ। ਸੋ ਅਸਥਾਨਾ ਜੋ ਗੁਦਾਰਾ ਰਾਇਟਸ ਤੋਂ ਸ਼ੁਰੂ ਹੋ ਰਿਹਾ, ਗੁਜਰਾਤ ਕਾਡਰ ਦਾ ਆਈ ਪੀ ਐੱਸ ਆਫਿਸਰ ਹੈ, ਸੋਰੀ ਆਮ ਸੋਰੀ ਮਾਈ ਪਲੀਜ਼ ਫੋਰਗਿਵ ਮੀ, ਉਹਨਾਂ ਤੋਂ ਟਾਈਮ ਤੋਂ ਇਹ ਯੂ ਨੋ ਇਹਦਾ ਸਾਗਾ ਚੱਲ ਰਿਹਾ ਹੈਗਾ। ਤੁਸੀਂ ਦੇਖੋ ਪ੍ਰਾਈਮ ਮਿਨਿਸਟਰ ਆਫਿਸ ਵਿੱਚ ਇੱਕ ਹੋਰ ਬੜਾ ਵੱਡਾ ਗੁਜਰਾਤ ਕਾਡਰ ਦਾ ਆਈ ਐੱਸ ਆਫਿਸਰ ਬੈਠਾ, ਪੀ ਕੇ ਮਿਸ਼ਰਾ, ਐਡੀਸ਼ਨਲ ਪ੍ਰਿੰਸੀਪਲ ਸੈਕਟਰੀ ਟੂ ਦੀ ਪ੍ਰਾਈਮ ਮਿਨਿਸਟਰ, ਉਹ ਵੀ ਗੁਜਰਾਤ ਕਾਡਰ ਦਾ ਹੈ, ਔਰ ਉਹਦੀ ਵੀ ਇਨਵੋਲਵਮੈਂਟ ਖੁਲਭੂਸ਼ਣ ਦੇ ਭਾਸਕਰ ਖੁਲਬੇ ਦੇ ਕੇਸ ਵਿੱਚ ਆ ਰਹੀ ਹੈ। ਬੀਜੇਪੀ ਨੂੰ ਵਿਕਰਮਜੀਤ, ਮੈਂ ਸਵਾਲ ਕੀਤਾ ਸੀ ਗੁਜਰਾਤ ਮਾਡਲ ਦਾ ਰੋਲ ਤਾਂ ਨਹੀਂ ਹੈਗਾ, ਇਹਨਾਂ ਨੇ ਕਿਹਾ ਕੋਈ, ਤੁਸੀਂ ਕਿਹੜੀ ਗੱਲ ਕਹਿ ਰਹੇ ਹੋ? ਨਹੀਂ ਉਹ ਫਿਰ ਬੀਜੇਪੀ, ਆਈ ਕੈਨ ਅੰਡਰਸਟੈਂਡ ਹਿਸ ਸੈਂਸਿਟੀਵਿਟੀਜ਼, ਕਿ ਹੀ ਕੈਨ ਨਾਟ ਐਡਮਿਟ ਇਟ, ਬਟ ਇਟ ਇਜ਼ ਅ ਗੁਜਰਾਤ ਮਾਡਲ ਆਫ ਗਵਰਨੈਂਸ ਜਿੱਥੇ ਪੁਲਿਸ ਨੂੰ ਯੂਜ਼ ਕੀਤਾ ਗਿਆ ਸੀ ਇਨ ਅ ਸਟੇਟ ਟੂ ਫਿਨਿਸ਼ ਆਫ ਰਾਈਵਲਸ, ਔਰ ਆਪਣੇ ਰਾਈਵਲਸ ਵਿਦ ਇਨ ਐਂਡ ਆਊਟਸਾਈਡ ਦਾ ਪਾਰਟੀ ਨੂੰ ਫਿਨਿਸ਼ ਆਫ ਕਰਨ ਲਈ। ਇਹ ਮਾਡਲ ਅਨਫੋਰਚੁਨੇਟਲੀ ਗਵਰਨਮੈਂਟ ਆਫ ਇੰਡੀਆ ਦੇ ਲੈਵਲ 'ਤੇ ਨਹੀਂ ਵਰਕਆਊਟ ਕੀਤਾ ਫੋਰ ਮਿਸਟਰ ਮੋਦੀ। ਬਟ ਆਈ ਥਿੰਕ ਵੀ ਨੀਡ ਟੂ ਬੀ ਵੈਰੀ ਕਲੀਅਰ ਅਬਾਊਟ ਟੂਡੇਜ਼ ਸੁਪਰੀਮ ਕੋਰਟ ਆਰਡਰ। ਸੁਪਰੀਮ ਕੋਰਟ ਨੇ ਤਿੰਨ ਬੜੇ ਕਲੀਅਰ ਸਿਗਨਲਸ ਭੇਜੇ ਨੇ। ਫਸਟ ਸਿਗਨਲ ਇਜ਼ ਕਿ ਸੀ ਬੀ ਸੀ ਨੂੰ ਜਿਹੜੀ ਇਨਕੁਆਇਰੀ ਦਿੱਤੀ ਅਗੇਂਸਟ ਮਿਸਟਰ ਅਲੋਕ ਵਰਮਾ, ਦੋ ਹਫ਼ਤੇ 'ਚ ਉਹ ਦੋ ਹਫ਼ਤੇ 'ਚ ਇਹਨਾਂ ਦਾ ਮੈਨੂੰ ਲੱਗਦਾ ਪਲਾਨ ਸੀ ਕਿ ਇਨਕੁਆਇਰੀ ਨੂੰ ਡਰੈਗ ਔਨ ਕਰੀ ਚੱਲੋ ਉਹਦੇ ਵਿੱਚ। ਹਾਂ, ਇਨਫੈਕਟ ਜਿਹੜਾ ਗਵਰਨਮੈਂਟ ਦਾ ਵਕੀਲ ਸੀ ਉਹਨੇ ਕਿਹਾ ਸਾਨੂੰ ਤਿੰਨ ਹਫ਼ਤੇ ਮੰਗੇ ਸੀ। ਹਾਂ, ਉਹਨੇ ਕਿਹਾ ਤੁਹਾਨੂੰ ਤਿੰਨ ਹਫ਼ਤੇ ਦਸ ਦਿਨ ਵਿੱਚ ਕਰੋ ਤੁਸੀਂ। ਠੀਕ ਹੈ, ਸੈਕਿੰਡਲੀ ਸੀ ਬੀ ਸੀ ਦਾ ਜਿਹੜਾ ਕ੍ਰੈਡੀਬਿਲਿਟੀ ਹੈ ਉੱਤੇ ਡਾਇਰੈਕਟ ਕੁਐਸਚਨ ਮਾਰਕ ਹੈ by putting the CVC under the direct supervision of retired Supreme Court judge A.K. Patnaik. ਠੀਕ ਹੈ ਜੀ, ਤੀਜਾ ਇਹਨਾਂ ਨੇ ਜਿਹੜੀ ਆਪਣੀ ਵਿਜ਼ਡਮ ਵਿੱਚ ਇੱਕ ਜੁਆਇੰਟ ਡਾਇਰੈਕਟਰ ਨਾਗੇਸ਼ਵਰ ਰਾਓ ਨੂੰ ਚਾਰਜ ਦਿੱਤਾ 12 ਵਜੇ ਰਾਤ ਨੂੰ ਜਾਂ 1:30 ਵਜੇ, ਉਹਦੇ ਸਾਰੇ ਉਹਨਾਂ ਨੇ ਕਿਹਾ ਡਿਸੀਜਨ ਤੁਸੀਂ ਲੈ ਕੇ ਆਓ ਔਰ ਤੁਸੀਂ ਕੋਈ ਮੇਜਰ ਡਿਸੀਜਨ ਨਹੀਂ ਲੈਣਾ। ਠੀਕ ਹੈ, ਦੈਟ ਮੀਨਸ ਗਵਰਨਮੈਂਟ ਦੀ 3 ਮੇਨ moves on the CBI have been directly questioned by the government. ਝਟਕਾ ਲੱਗਿਆ, ਬਿਲਕੁਲ ਇਹਨੂੰ ਝਟਕਾ ਲੱਗਿਆ। ਔਰ ਇਹ ਤੁਸੀਂ ਅਰੁਣ ਜੇਟਲੀ ਦੀ ਸਟੇਟਮੈਂਟ ਦੇਖ ਲਓ, ਅਰੁਣ ਜੇਟਲੀ ਅੱਜ ਕਹਿੰਦਾ ਹੈ ਕਿ ਜੀ ਸੀਜ਼ਰਸ ਵਾਈਫ ਸ਼ੁੱਡ ਬੀ ਅਬਵ ਸਸਪੈਸ਼ਨ, ਬਲਾ ਬਲਾ, ਉਹਨੇ ਬੜੀ ਸਟੇਟਮੈਂਟ ਦਿੱਤੀ ਹੈ। ਪਰ ਅਗਰ ਸੀਜ਼ਰਸ ਵਾਈਫ ਵਾਜ਼ ਅਬਵ ਸਸਪੈਸ਼ਨ ਤਾਂ ਰਾਤ ਨੂੰ 1:30 ਵਜੇ ਤੁਸੀਂ ਕਿਉਂ ਕਰ ਰਹੇ ਹੋ? ਤੁਸੀਂ ਅੰਧੇਰੇ ਵਿੱਚ ਕਿਉਂ ਕਰ ਰਹੇ ਹੋ? ਇੱਕ ਮਿੰਟ, ਤੁਸੀਂ ਅਗਰ ਕ੍ਰੈਡੀਬਿਲਿਟੀ ਦਾ ਸਵਾਲ ਸੀ
अलोक वर्मा की जिहड़ी टेन्योर है शुड हैव बीन टेकन बैक टू द सिलेक्शन कमेटी ऑफ सी जी आई लीडर ऑफ ऑपोजिशन एंड द प्राइम मिनिस्टर. उन्होंने कहें जी देखो आ प्रॉब्लम सी बी आई पै रही है, लड़ पे ने, इन्हों की सी बी आई की क्रेडिबिलिटी अफेक्टेड है, तो तुम आप सल्यूशन लभी. पर इन्होंने उस कमेटी को वापस नहीं गए. दिल्ली पुलिस स्पैशल जरा स्पैशल एस्टैबलिशमेंट एक्ट है अंडर सैक्शन 4B सी बी आई डायरेक्टर टेन्योर यू कैनॉट रिमूव हिम. इन्होंने रिमूव नहीं किया, इन्होंने लीव तो भेजता. ठीक है, ठीक है, ठीक है. मैं आ रहा वापस अरजीत जो सवाल इन्होंने किया है, मैं सवाल तौर तो यह भी जरूर लैना, तुम आपकी गल भी कर लो. ये छुट्टी वाला फैसला इस पर बड़ा इंतजार से सारा भी पलटा जा सकता. नो देखो दो गल ने, पहला याद करिए कि अलोक वर्मा के खिलाफ कौन सी कंप्लेंट की जांच होनी है. वो कंप्लेंट तो एडिशनल सैक्रेटरी गवर्नमेंट ने भेजी हुई सीबीसी को. ठीक है, जब उन्होंने भेजी तो इन्होंने सरकार को लगता कि इतना गंभीर मामला है तो उदन ही फिर सीबीसी या जी अपॉइंटिंग अथॉरिटी से रिमूवल अथॉरिटी से उन्होंने क्यों नहीं लिखा कि इसके खिलाफ एक्शन लिया जाए या छुट्टी तो उदन क्यों नहीं भेजा. ये बहुत गंभीर गल है. इस करके आस्थाना के खिलाफ एफ आई आर होने की गल जो आती है एफ आई आर हो जाती है 5-10 15 10 तो उस राफेल वाला मामला भी जी 5-10 कंप्लेंट हुई थी वो भी पेंडिंग है वो नहीं किया गया. हुण रह गई तुसीं जिहड़ी गल कर रहे हो छुट्टी ते क्यों भेजा, ते छुट्टी ते भेजण नाल पलटिया जाएगा. एक बार ऑर्डर हो गया उहदे उत्ते सुप्रीम कोर्ट ने बहुत क्लीयर करता, दो गल्लां क्लीयर करतियां कि तुहाडे कोल सारा बहाना यह है कि सी बी आई दे चीफ दे खिलाफ कंप्लेंट है. जे कंप्लेंट है तो असीं कहिंदे आस्थाना नूं उत्थे नहीं होना चाहिए, तो फिर आलोक वर्मा नूं भी क्यों होना चाहिए. दैट इज अ क्वेश्चन. ठीक है, दैट इज अ सीरियस क्वेश्चन. बट सी बी सी ते सवाल यह सीगा कि उन्होंने आलोक वर्मा नूं हटाउण दा तरीका गलत सीगा. मैटर उन्होंने ने पेंडिंग रखा है, नाले क्या 10 दिन की जांच करो सुप्रीम कोर्ट के जज के रिटायर्ड जज की देखरेख से. यह सारा मामला सरकार के उस इरादे से सीधी चोट है जेड़ा हटाने की गल छुट्टी भेजना पाना. दूजा नागेश्वर राव अपॉइंट करना, उन्होंने कहा नागेश्वर राव कोई पॉलिसी डिसीजन नहीं लेगा, जो भी डिसीजन लेगा रबड़ स्टैंप पड़ना हूं. बट मैं एक दो रबड़ स्टैंप है, पर एक और मैं गल कहना चाहना, जो विक्रम जी ने भी जी गल कही तो सवाल उठ रहा है कि राफेल का जो मामला नहीं सीगा, यह मामला जुड़ता नहीं, जुड़ता है, जुड़ता इस तरह है. राफेल का मामला कंप्लेंट पेंडिंग है 5-10 तो लैके प्रशांत भूषण यशवंत सिन्हा अरुण शौरी ने सुप्रीम कोर्ट च पटीशन फाइल करती है एफ आई आर की जाए, वह मामला सीबीआई को है. नागेश्वर राव कल अज बह के ऑर्डर कर सकते हैं कि यदि असं एफ आई आर करके जांच शुरू करवा रहे हैं, वो जांच शुरू करवा लवे होएगा कि वह फैसला जो लाएगा सुप्रीम कोर्ट में दस देगा असं जांच करवाई है. बिल्कुल ये जो शक है कि आलोक राय इस करके बदलिया गया मुद्दे करके सारा कुछ होया. राफेल का मुद्दा आस्थाना के मुद्दे तो कितने उच्चा है. आस्थाना का मामला इन्ना ही है कि आस्थाना बचाना है क्योंकि गोदरा नालों कोई गलत को हो सकती है ने. बट सीधा राफेल मोदी अटैक करता है, इस करके एडा फैसला जिते कोई गल नहीं हुई किसी उस प्रक्रिया नहीं अपनाया गया. आलोक वर्मा छुट्टी से भेजता जी, क्यों भेजता जी, एकदम बंदा नागेश्वर क्यों नहीं नागेश्वर राव, क्यों नहीं नागेश्वर राव. देखो बहुत सिंपल गल है, राफेल का मामला सीबीआई को पेंडिंग है कंप्लेन. कौन कह रहा है कि तुम सारे अंदर करो मोदी नु, गल इन्नी है ना कि जांच करवाओ एफ आई आर दर्ज करो तो जांच करवाओ. इस तो भज क्यों रहे ने, इस तो भज रहे ने, सबूत है कि आलोक वर्मा नु इस करके हटाया जा रहा है. ठीक है विक्रमजीत, ये तो कह रहे हैं कलर राफेल दा मामला. आई थिंक वन हैज टू गो इनटू द क्वेश्चन ऑफ लीव. आई थिंक इट इज नॉट ओनली वन, इट इज ओनली फेयर दैट इफ अ मैन इज फेसिंग इंक्वायरी एज अ सीबीआई डायरेक्टर देयर आर 5 मेन चार्जेस अगेंस्ट आलोक वर्मा इन द कंप्लेंट फाइल्ड बाय मिस्टर अस्थाना टू द कैबिनेट सेक्रेटरी रेफर्ड देन टू द सीबीसी. ਉਹਦੇ ਵਿੱਚ ਮੋਇਨ ਕੁਰੇਸ਼ੀ ਦਾ ਜਿਹੜਾ ਬੰਦਾ ਸੰਨਾ ਹੈਗਾ ਉਹ ਤੋਂ ਬ੍ਰਾਈਬ ਲੈਂਦਾ ਹੈ. ਈਡੀ ਦੇ ਡਾਇਰੈਕਟਰ ਇੱਕ ਆਫੀਸਰ ਨੂੰ ਕੈਲਕਟਾ ਵਿੱਚ ਅਰੈਸਟ ਕਰਨ ਦਾ ਮਾਮਲਾ ਹੈ. ਠੀਕ ਹੈ, ਹਰਿਆਣਾ ਵਿੱਚ ਲੈਂਡ ਐਕੁਜ਼ੀਸ਼ਨ ਮਾਮਲੇ ਵਿੱਚ ਅਲੋਕ ਵਰਮਾ ਔਰ ਏ ਕੇ ਸ਼ਰਮਾ ਨੇ ਹਸ਼ਪ ਕੀਤਾ, ਇਹ ਐਲੀਗੇਸ਼ਨ ਹੈ. ਤੇ ਦੋ ਹੋਰ ਮੇਨ ਐਲੀਗੇਸ਼ਨ ਨੇ. ਠੀਕ ਹੈ, ਸੋ ਦੇ ਹੈਵ ਟੂ ਬੀ ਇਨਵੈਸਟੀਗੇਟਿਡ. ਇਜ਼ ਓਨਲੀ ਫੇਅਰ ਕਿ ਹੀ ਬੀ ਪੁੱਟ ਅਸਾਈਡ ਐਂਡ ਲੀਵ. ਸੋ ਸੁਪਰੀਮ ਕੋਰਟ ਹੈਜ਼ ਬੀਨ ਵੈਰੀ ਵਾਈਜ਼ ਕਿ ਅਗਰ ਦੋ ਹਫ਼ਤਿਆਂ ਵਿੱਚ ਅਲੋਕ ਵਰਮਾ ਦੇ ਖਿਲਾਫ ਜਿਹੜੀ ਐਲੀਗੇਸ਼ਨ ਨੇ ਉਹਦੇ ਵਿੱਚ ਸਬਸਟੈਂਸ ਹੈ ਤਾਂ ਦੈਨ ਗਵਰਨਮੈਂਟ ਇਜ਼ ਰਾਈਟ, ਹੀ ਇਜ਼ ਆਲਸੋ ਕਰਪਟ ਐਂਡ ਹੀ ਸ਼ੁੱਡ ਬੀ ਰਿਮੂਵਡ. ਅਗਰ ਨਹੀਂ ਹੈ ਤਾਂ ਦੇ ਵਿਲ ਰਿਸਟੋਰ. ਇੱਕ ਛੋਟਾ ਬ੍ਰੇਕ ਲੈ, ਬ੍ਰੇਕ ਤੋਂ ਵਾਪਸ ਆਵਾਂਗੇ. ਅਲੋਕ ਵਰਮਾ ਦੇ ਮਾਮਲੇ ਦੇ ਵਿੱਚ, ਰਕੇਸ਼ ਅਸਥਾਨਾ ਦੇ ਮਾਮਲੇ ਦੇ ਵਿੱਚ ਸਿਆਸਤ ਕਿਉਂ ਹੋ ਰਹੀ ਹੈ, ਇਸ ਸਿਆਸਤ ਨੂੰ ਕਿੰਨਾ ਕੁਝ ਪਤਾ ਹੈਗਾ, ਜਾਂ ਇਸ ਸਿਆਸਤ ਸਿਰਫ ਇਹ ਦੇਖ ਰਹੀ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਘੇਰਿਆ ਜਾ ਸਕਦਾ ਹੈ ਤਾਂ ਘੇਰ ਲਓ. ਬਹਾਨਾ 2019 ਦਾ ਤਾਂ ਨਹੀਂ ਕਿਤੇ, ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛਾਂਗੇ ਜ਼ਰੂਰ. देश में सीबीआई संकट से कौन सियासत कर रहा है? अरविंद मित्तल साहब, पीएमओ का अस्थाना के नाल नैक्सस है, अस्थाना नूं बचाउणा सी, इस करके सब कुछ किया गया. तुहाडे इल्जाम है दा की जवाब दो? नहीं नहीं, बड़ा बड़ा क्लीयर गल है, बहुत लंबिया चौड़िया गल्ला होईयां कि अस्थाना दे खिलाफ आसी आसी इस करके गलत है, ए पर्पज सी इस करके बनाया. मैं एक गल कहनी चाहना,
ਗੋਦਰਾ ਜੀ ਗੋਦਾਰਾ ਜੀ ਮੇਰੇ ਕੁਲੀਗ ਵੀ ਹੈ ਅੱਧੀ ਗੱਲ ਦੱਸ ਕੇ ਬਾਕੀ ਨਹੀਂ ਦੱਸ ਕੇ ਗਏ ਅਸਥਾਨਾ ਦੀ ਅਪੁਆਇੰਟਮੈਂਟ ਜਿਹੜੀ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਦੇ ਜਿਹੜੇ ਸਵਰਾਜ ਇੰਡੀਆ ਗਰੁੱਪ ਦੇ ਹੈੱਡ ਨੇ ਪ੍ਰਸ਼ਾਂਤ ਭੂਸ਼ਣ ਜੀ ਉਹਨਾਂ ਨੇ ਐਜ਼ ਏ ਕਾਮਨ ਕੌਜ਼ ਐਨ ਜੀ ਓ ਦੇ ਰਾਹੀਂ ਚੈਲੇਂਜ ਕੀਤੀ ਸੀ ਪੀ ਆਈ ਐਲ ਫਾਈਲ ਕਰਕੇ ਔਰ ਉਹ ਕੰਸਟੀਟਿਊਸ਼ਨ ਬੈਂਚ ਦੇ ਕੋਲ ਲੱਗੀ ਸੀ ਉਹਨਾਂ ਨੇ ਬਾਅਦ 'ਚ ਉਹਦੇ 'ਚ ਡਾਕੂਮੈਂਟਸ ਬਹੁਤ ਸਾਰੇ ਡਾਕੂਮੈਂਟਸ ਵੀ ਪੇਸ਼ ਕੀਤੇ ਅਲਟੀਮੇਟਲੀ ਉਹ ਪਟੀਸ਼ਨ ਡਿਸਮਿਸ ਹੋਈ ਔਰ ਅਸਥਾਨਾ ਦੀ ਅਪੁਆਇੰਟਮੈਂਟ ਨੂੰ ਸੁਪਰੀਮ ਕੋਰਟ ਨੇ ਸਹੀ ਕਰਾਰ ਦਿੱਤਾ ਇਸ ਕਰਕੇ ਸਥਾਨਾਂ ਦੇ ਬਾਰੇ 'ਚ ਉਹਨਾਂ ਦੀ ਨਿਯੁਕਤੀ ਦੇ ਬਾਰੇ 'ਚ ਜਾਂ ਇਹ ਕਹਿਣਾ ਕਿ ਟੂਲ ਹੈ ਜਾਂ ਕੁਛ ਵੀ ਹੋਰ ਕਹਿਣਾ ਇਹ ਸਭ ਰਾਜਨੀਤਿਕ ਸਟੇਟਮੈਂਟਸ ਆ ਮੈਂ ਨਹੀਂ ਸਮਝਦਾ ਕਿ ਸੁਪਰੀਮ ਕੋਰਟ ਦੀ ਮੋਹਰ ਤੋਂ ਬਾਅਦ ਇਹ ਰਾਜਨੀਤਿਕ ਸਟੇਟਮੈਂਟ ਆ ਵੀ ਬਲੂ ਆਈਡ ਹੈ ਸਥਾਨਾ ਜੀ ਹੈ ਜੀ ਬਲੂ ਆਈਡ ਹੈ ਮੋਦੀ ਸਾਹਿਬ ਦੇ ਨਹੀਂ ਇਹ ਵੀ ਰਾਜਨੀਤਿਕ ਸਟੇਟਮੈਂਟ ਨਹੀਂ ਨਹੀਂ ਫਿਰ ਮੈਂ ਇੱਕ ਗੱਲ ਹੋਰ ਪੁੱਛਾਂਗਾ ਦੇਖੋ ਇਹ ਪ੍ਰੈਰੋਗੇਟਿਵ ਹੈ ਪ੍ਰਾਈਮ ਮਿਨਿਸਟਰ ਦਾ ਕਿ ਉਹਨਾਂ ਨੂੰ ਕਿਸ ਦੇ ਉੱਤੇ ਕਿਸ ਤਰੀਕੇ ਦਾ ਵਿਸ਼ਵਾਸ ਹੈ ਜਦੋਂ ਦੇਵੇ ਗੌੜਾ ਜੀ ਪ੍ਰਧਾਨ ਮੰਤਰੀ ਬਣੇ ਸੀ ਕਾਂਗਰਸ ਦੀ ਸੀਬੀਆਈ ਦੇ ਵਿੱਚ ਵਿਸ਼ਵਾਸ ਪਾਤਰ ਬੰਦਾ ਹੋਣਾ ਜਿਹੜਾ ਲੋਕ ਪਰ ਕਾਨੂੰਨ ਬਣ ਗਿਆ ਸਰ ਇੱਕ ਮਿੰਟ ਗੁਦਾਰਾ ਸਾਹਿਬ ਵਿਸ਼ਵਾਸ ਦੀ ਗੱਲ ਹੀ ਨਹੀਂ ਕੀਤੀ ਤੁਸੀਂ ਕਮਾਲ ਦੀ ਗੱਲ ਕਰਦੇ ਹੋ ਕਿਸ ਆਫੀਸਰ ਨੂੰ ਅਪੁਆਇੰਟ ਕਰਨਾ ਮੈਂ ਕਿਹਾ ਕਿ ਇਹ ਪ੍ਰਧਾਨ ਮੰਤਰੀ ਦਾ ਪ੍ਰੈਰੋਗੇਟਿਵ ਹੈ ਕਿ ਮੈਂ ਡਾਇਰੈਕਟਰ ਦੀ ਗੱਲ ਨਹੀਂ ਕੀਤੀ ਮੈਂ ਕਿਸੇ ਆਫੀਸਰ ਨੂੰ ਉੱਥੇ ਲੈ ਕੇ ਆਣਾ ਹੀ ਇਸ ਦੀ ਐਡਮਿਨਿਸਟ੍ਰੇਟਿਵ ਹੈਡ ਸੀਬੀਆਈ ਦਾ ਐਡਮਿਨਿਸਟ੍ਰੇਟਿਵ ਹੈਡ ਸਰ ਮੇਰੀ ਜੇ ਗੱਲ ਪੂਰੀ ਸੁਣੋ ਪਤਾ ਲੱਗੇਗਾ ਇਹ ਤਾਂ ਠੱਗੀ ਵੀ ਕਰ ਰਹੀ ਹੈ ਗਦਾਰਾ ਜੀ ਸਵਾਲ ਵੀ ਕਰਨਾ ਹੈ ਗਦਾਰਾ ਜੀ ਉਹਨੂੰ ਕਲੇਮ ਵੀ ਕਰਨਾ ਹੈ ਗਦਾਰਾ ਜੀ ਆਪ ਐਡਮਿਟ ਕਰਦੇ ਪਏ ਆ ਗਦਾਰਾ ਜੀ ਗਦਾਰਾ ਜੀ ਇਹ ਤਾਂ ਚਿੰਤਾ ਦੀ ਦੇਵੇ ਗੌੜਾ ਐਸੇ ਚਿੰਤਾ ਤੇ ਗੱਲ ਕਰੂੰਗਾ ਨਾ ਮੈਂ ਦੇਵੇ ਗੌੜਾ ਦੇਵੇ ਗੌੜਾ ਜਦੋਂ ਪ੍ਰਧਾਨ ਮੰਤਰੀ ਸੀ ਸਰ 2014 ਤੋਂ ਪਹਿਲਾਂ ਗੱਲ ਸੁਣੋ ਮੇਰੀ ਇੱਕ ਮਿੰਟ ਤੁਸੀਂ ਗਦਾਰਾ ਜੀ ਤੁਸੀਂ ਇਹਦਾ ਵਿੱਚ ਦੇਸ਼ ਨੂੰ ਕਿਵੇਂ ਅੰਦੋਲਨ ਮੈਂ ਤੁਹਾਡੀ ਸਾਰੀ ਸਟੇਟਮੈਂਟ ਚ ਟੋਕਿਆ ਨਹੀਂ ਵਿੱਚ ਟੋਕੋ ਨਾ ਚਲੋ ਇਹ ਲੋਕਪਾਲ ਦਾ ਬਾਰੇ ਮੈਂ ਕਿਹਾ ਸੀ ਕਿ ਇੱਕ ਮਿੰਟ ਮੈਂ ਕਹਾਂ ਤੁਸੀਂ ਗੱਲ ਪੂਰੀ ਕਰੋ ਮੈਨੂੰ ਆਪਣੀ ਗੱਲ ਪੂਰੀ ਕਰਨ ਦਿਓ ਦੇਵੇ ਗੌੜਾ ਜਦੋਂ ਪ੍ਰਧਾਨ ਮੰਤਰੀ ਸੀ ਉਹਨਾਂ ਨੇ ਕਰਨਾਟਕ ਦੇ ਡੀਜੀਪੀ ਜੋਗਿੰਦਰ ਸਿੰਘ ਨੂੰ ਆਪਣਾ ਸੀਬੀਆਈ ਦਾ ਡਾਇਰੈਕਟਰ ਬਣਾਇਆ ਸੀ ਕਾਂਗਰਸ ਦੀ ਸਪੋਰਟ ਦੇ ਨਾਲ ਸਰਕਾਰ ਬਣੀ ਸੀ ਮੈਂ ਉੱਥੇ ਡਾਇਰੈਕਟਰ ਬਣਾਉਣ ਦੀ ਗੱਲ ਕਰ ਰਿਹਾ ਹਾਂ ਤੁਸੀਂ ਐਡਮਿਟ ਕਰ ਰਹੇ ਹੋ ਨਹੀਂ ਮੈਂ ਤਾਂ ਤੁਹਾਨੂੰ ਐਡਮਿਟ ਕਰ ਰਿਹਾ ਹਾਂ ਸਿਆਸਤ ਸਰਕਾਰ ਦੀ ਨਹੀਂ ਉਹ ਸੀਬੀਆਈ ਦਾ ਡਾਇਰੈਕਟਰ ਆਪ ਬਣਾ ਰਹੇ ਹੋ ਬਿਲਕੁਲ ਨਹੀਂ ਬਿਲਕੁਲ ਨਹੀਂ ਕੁਝ ਗੱਲਾਂ ਦੇ ਵਿੱਚ ਪ੍ਰਧਾਨ ਮੰਤਰੀ ਦਾ ਪ੍ਰਿੰਸੀਪਲ ਸੈਕਟਰੀ ਪ੍ਰਧਾਨ ਮੰਤਰੀ ਦਾ ਕੌਣ ਹੋਏਗਾ ਸੈਂਟਰਲ ਕਮੇਟੀ ਦਾ ਕੌਣ ਹੋਏਗਾ ਚੀਫ ਮਿਨਿਸਟਰ ਦਾ ਪ੍ਰਿੰਸੀਪਲ ਸੈਕਟਰੀ ਕੌਣ ਹੋਏਗਾ ਚੀਫ ਸੈਕਟਰੀ ਕੌਣ ਹੋਏਗਾ ਇਹ ਚੀਫ ਮਿਨਿਸਟਰ ਦਾ ਪ੍ਰੈਰੋਗੇਟ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਚੀਫ ਮਿਨਿਸਟਰ ਜਾਂ ਉਹ ਜਿਹੜੇ ਵੀ ਇਦਾਂ ਦੇ ਲੀਡਰ ਹੈਗੇ ਉਹ ਇੱਕ ਮਿੰਟ ਕਰੋ ਤੁਸੀਂ ਉਹਨਾਂ ਦੇ ਉਸ ਤੋਂ ਬਾਅਦ ਜਿੰਨੇ ਵੀ ਐਲੀਗੇਸ਼ਨ ਹੈ ਚਾਹੇ ਉਹ ਰਾਜਨੀਤਿਕ ਹੈ ਚਾਹੇ ਦੂਸਰੇ ਹੈ ਚਾਹੇ ਤੁਸੀਂ ਉਹਨੂੰ ਬਲੂ ਐਂਡ ਬੋਏ ਕਹਿੰਦੇ ਦੇ ਆਰ ਆਲ ਸਟੈਂਡ ਡਿਮੋਲਿਸ਼ ਨੰਬਰ ਇੱਕ ਨੰਬਰ ਦੂਸਰੀ ਗੱਲ ਮੈਨੂੰ ਕਰਨ ਦਿਓ ਇੱਕ ਗੱਲ ਇਹਨਾਂ ਨੇ ਕੀਤੀ ਕਿ ਜੀ ਇਸ ਪਰਪਜ਼ ਲਈ ਕੋਈ ਰਫਾਇਲ ਦੀ ਗੱਲ ਕਰਦਾ ਕੋਈ ਕਿਸੇ ਤਰੀਕੇ ਦੀ ਗੱਲ ਕਰਦਾ ਕੋਈ ਕਿਸੇ ਤਰੀਕੇ ਦੀ ਗੱਲ ਕਰਦਾ ਬੜੀ ਸਿੰਪਲ ਔਰ ਕਲੀਅਰ ਗੱਲ ਹੈ ਉਹਨੂੰ ਆਪਾਂ ਟਵਿਸਟ ਨਾ ਕਰੀਏ ਇੱਕ ਕੰਪਲੇਂਟ ਸੀਬੀਸੀ ਕੋਲ ਗਈ ਸੀਬੀਸੀ ਨੇ ਉਸ ਕੰਪਲੇਂਟ ਦੀ ਇਨਕੁਆਇਰੀ ਦੇ ਵਿੱਚ ਬਾਰ ਬਾਰ ਅਲੋਕ ਵਰਮਾ ਤੋਂ ਡਾਕੂਮੈਂਟਸ ਮੰਗੇ ਤਿੰਨ ਨੋਟਿਸ ਗਏ ਲੇਕਿਨ ਕੋਈ ਉਹ ਡਾਕੂਮੈਂਟ ਸਪਲਾਈ ਨਹੀਂ ਹੋਏ ਸੀਬੀਸੀ ਨੇ ਡਿਟੇਲਡ ਆਰਡਰ ਲਿਖ ਕੇ ਕਿਹਾ ਕਿ ਯੂ ਆਰ ਨਾਟ ਕੋਆਪਰੇਟਿੰਗ ਵਿਦ ਦੀ ਇਨਵੈਸਟੀਗੇਸ਼ਨ ਇਸ ਕਰਕੇ ਉਹਨਾਂ ਨੇ ਆਰਡਰ ਦਿੱਤਾ ਕਿ ਇਹਨਾਂ ਨੂੰ ਛੁੱਟੀ ਤੇ ਭੇਜਿਆ ਜਾਵੇ ਤਾਂ ਕਿ ਇਨਵੈਸਟੀਗੇਸ਼ਨ ਪ੍ਰੋਪਰਲੀ ਹੋ ਸਕੇ ਉਸ ਦੇ ਉੱਤੇ ਤੁਸੀਂ ਉਹਨਾਂ ਦੀ ਗੱਲ ਪੂਰੀ ਕਰ ਲਈ ਨਹੀਂ ਨਹੀਂ ਠਹਿਰੋ ਤੁਸੀਂ ਇਦਾਂ ਨਹੀਂ ਤੁਸੀਂ ਬਾਕੀਆਂ ਨੂੰ ਪੂਰਾ ਟਾਈਮ ਦਿੱਤਾ ਮੈਨੂੰ ਤੁਸੀਂ ਦੋ ਲੈਣਾ ਕਹਿ ਕੇ ਕੋਈ ਵੀ ਤੁਹਾਡੀ ਗੱਲ ਪੂਰੀ ਹੋ ਗਈ ਸਾਰਾ ਕੋਈ ਭਾਰਤੀ ਜਨਤਾ ਪਾਰਟੀ ਦਾ ਕਰ ਰਹੀ ਹੈ ਮੈਂ ਤਾਂ ਬੋਲਿਆ ਕੁਝ ਨਹੀਂ ਹਾਂ ਬੋਲੋ ਬੋਲੋ ਮੈਂ ਤਾਂ ਬੋਲਿਆ ਕੁਝ ਨਹੀਂ ਬੋਲੋ ਬੋਲੋ ਹੁਣ ਤੁਸੀਂ ਕਹਿੰਦੇ ਹੋ ਕਿ ਜੀ ਤੁਸੀਂ ਐਡੀਸ਼ਨਲ ਸੈਕਟਰੀ ਦੇ ਥਰੂ ਪ੍ਰਾਈਮ ਮਿਨਿਸਟਰ ਦੇ ਆਫਿਸ ਦੇ ਐਡੀਸ਼ਨਲ ਸੈਕਟਰੀ ਦੇ ਥਰੂ ਗਈ ਸੀ ਉਦੋਂ ਕਿਉਂ ਨਹੀਂ ਹਟਾਤਾ ਹਟਾਣਾ ਸਾਡਾ ਮਕਸਦ ਹੀ ਨਹੀਂ ਸੀ ਸੀਬੀਸੀ ਦੀ ਡਾਇਰੈਕਸ਼ਨ ਤੇ ਸੀਬੀਸੀ ਨੇ ਜਦੋਂ ਡਿਟੇਲ ਆਰਡਰ ਲਿਖਿਆ ਕਿ ਇਨਵੈਸਟੀਗੇਸ਼ਨ ਦੇ ਵਿੱਚ ਕੋਆਪਰੇਟ ਨਹੀਂ ਕਰ ਰਹੇ ਇਸ ਕਰਕੇ ਉਹਨਾਂ ਨੇ ਜੋ ਡਾਇਰੈਕਸ਼ਨ ਦਿੱਤਾ ਨੋ ਦਖਲ ਨਹੀਂ ਦਿੱਤਾ ਸੀਬੀਸੀ ਨੇ ਕਿਹਾ 1 ਵਜੇ ਯਾਰ ਇੱਕ ਮਿੰਟ ਨੂੰ 1 ਵਜੇ ਐਸ ਕਰਕੇ ਦੇ ਸੀਬੀਸੀ ਦੀ ਡਾਇਰੈਕਸ਼ਨ ਸੀ ਸੀਬੀਸੀ ਦੀ ਡਾਇਰੈਕਸ਼ਨ ਸੀ ਕਿ ਇਹਨਾਂ ਨੂੰ ਛੁੱਟੀ ਤੇ ਭੇਜਿਆ ਜਾਵੇ ਉਸ ਤੋਂ ਬਾਅਦ ਸਰਕਾਰ ਨੇ ਆਰਡਰ ਕੇਵਲ ਦੇਖਣਾ ਸੀਬੀਆਈ ਦੇ ਵਿੱਚ ਜਿਹੜੇ ਤੁਸੀਂ ਅਧਿਕਾਰੀ ਨਿਯੁਕਤ ਕਰਦੇ ਹੋ ਉਹ ਸਿਆਸਤ ਦੇ ਤੋਤੇ ਹੀ ਹੁੰਦੇ ਆ
ਤੀਸਰੀ ਗੱਲ ਇੱਕ ਹੋਰ ਵੀ ਦੱਸ ਦਿਆਂ ਸੁਣ ਲਓ ਸੱਚ ਦੇ ਉੱਤੇ ਅਰਵਿੰਦ ਜੀ ਜਿਤਨੇ ਮਰਜ਼ੀ ਝੂਠ ਦਾ ਪਰਦਾ ਪਾਣਗੇ ਸੱਚ ਸੱਚ ਹੀ ਰਹੇਗਾ ਇਹਨਾਂ ਨੇ ਜੋ ਗੜਬੜ ਕੀਤੀ ਹੈ ਰਾਤ ਨੂੰ 2 ਵਜੇ ਆਰਡਰ ਕੀਤੇ ਹੈ ਉਹ ਕਿੰਗਰਾ ਸਾਹਿਬ ਉਹਨਾਂ ਨੇ ਗੱਲ ਹੋਰ ਵੀ ਕੀਤੀ ਹੈ ਤੇਰੇ ਸਾਹਿਬ ਤੁਸੀਂ ਪੂਰੀ ਗੱਲ ਨਹੀਂ ਸੁਣਦੇ ਉਹਨਾਂ ਨੇ ਗੱਲ ਹੋਰ ਵੀ ਕਹੀ ਹੈ ਕਿ ਸਿਆਸਤਦਾਨ ਦੇ ਤਰੀਕੇ ਨਾਲ ਪਹਿਲਾਂ ਕਾਂਗਰਸ ਨੇ ਵੀ ਡਾਕਟਰ ਲਾਇਆ ਇਹ ਗੱਲ ਕਹਿ ਰਹੇ ਹੋ ਇਲਜ਼ਾਮ ਲਾ ਰਹੇ ਤੁਹਾਡੇ ਤੇ ਇਹਨਾਂ ਨੇ ਕਾਂਗਰਸ ਦੇ ਉੱਤੇ ਨਹੀਂ ਇਲਜ਼ਾਮ ਲਾਇਆ ਇਹਨਾਂ ਨੇ ਦੇਵੇਗੌੜਾ ਤੇ ਇਲਜ਼ਾਮ ਲਾਇਆ ਮੈਂ ਤੁਹਾਨੂੰ ਦੱਸ ਦਿਆਂ ਤੁਹਾਡਾ ਡਾਇਰੈਕਟਰ ਤਾਂ ਡਾਇਰੈਕਟਲੀ ਇਨਵੋਲਵ ਸੀ ਰਣਜੀਤ ਸਿਨਾ ਦੇ ਉੱਤੇ ਐਫੀਡੇਵਿਟ ਚੇਂਜ ਕਰਨ ਦਾ ਐਲੀਗੇਸ਼ਨ ਸੀ ਸੁਪਰੀਮ ਕੋਰਟ ਨੇ ਕਿਹਾ ਝੂਠ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਤੁਸੀਂ ਐਫੀਡੇਵਿਟ ਚੇਂਜ ਕਰਾਇਆ ਔਰ ਇਸ ਕਰਕੇ ਸੁਪਰੀਮ ਕੋਰਟ ਨੇ ਕਿਹਾ ਕਿ ਦੋਤਾ ਸਰਕਾਰ ਦਾ ਅਰਵਿੰਦ ਜੀ ਰਣਜੀਤ ਸਿੰਘ ਦੇ ਐਲੀਗੇਸ਼ਨ ਲੱਗਿਆ ਸੱਚ ਦੇ ਉੱਤੇ ਝੂਠ ਤੁਹਾਡਾ ਡਾਇਰੈਕਟ ਲਾਇਆ ਵਾ ਸੀ ਉਹ ਸੱਚ ਦੇ ਉੱਤੇ ਝੂਠ ਦਾ ਕਿੰਨਾ ਮਰਜ਼ੀ ਪਰਦਾ ਪਾ ਲਓ ਸੱਚ ਸੱਚ ਹੀ ਰਹਿੰਦਾ ਦੂਜੀ ਗੱਲ ਤੁਹਾਨੂੰ ਦੱਸ ਦਵਾਂ ਸਿਲੈਕਸ਼ਨ ਕਮੇਟੀ ਜਿਹੜੀ ਹੈ ਉਹ ਕਰਦੀ ਹੈ ਅਪਾਇੰਟਮੈਂਟ ਤੁਸੀਂ ਇਸ ਗੱਲ ਨੂੰ ਨਕਾਰ ਦਿੱਤਾ ਤੁਸੀਂ ਇਹ ਕਿਹਾ ਕਿ ਪ੍ਰਾਈਮ ਮਿਨਿਸਟਰ ਦਾ ਪ੍ਰੋਗਰਾਮ ਨੈਗੇਟਿਵ ਹੈ ਮੈਂ ਡਾਇਰੈਕਟਰ ਦੀ ਗੱਲ ਨਹੀਂ ਕੀਤੀ ਸੁਣ ਲਓ ਮੈਂ ਡਾਇਰੈਕਟਰ ਦੀ ਗੱਲ ਨਹੀਂ ਕੀਤੀ ਦੂਜੀ ਗੱਲ ਹੋਰ ਡਾਇਰੈਕਟਰ ਡਾਇਰੈਕਟਰ ਕੋਲੀਜੀਅਮ ਨੇ ਅਪਾਇੰਟ ਕਰਨਾ ਔਰ ਕੋਲੀਜੀਅਮ ਨੇ ਹੀ ਅਪਾਇੰਟ ਕੀਤਾ ਸੁਣ ਵਿਕਰਮ ਜੀ ਨੇ ਕਲੈਰਿਟੀ ਨਾਲ ਗੱਲ ਕੀਤੀ ਸੀ ਹੁਣੇ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਨੇ ਕਿਹੜੀ ਕਿਹੜੀ ਜਾਂਚ ਖੋਲੀ ਸੀ ਵਾਡਰਾ ਦੇ ਉੱਤੇ ਸਕੈਮ ਖੋਲਿਆ ਅਸਥਾਨਾ ਜੀ ਨੇ ਔਰ ਜਿੰਨੇ ਜਿੰਨੇ ਵਿਪਕਸ਼ ਦੇ ਨੇਤਾਵਾਂ ਉਹਨਾਂ ਉੱਤੇ ਸੀਬੀਆਈ ਦੀ ਰੇਡਾਂ ਕਰਵਾਈਆਂ ਇਹ ਜਿੰਨੀਆਂ ਜਿੰਨੇ ਕੰਮ ਕੀਤੇ ਇਸ ਗੱਲ ਦੇ ਲੱਗਿਆ ਸਾਰੇ ਨਹੀਂ ਹੁਣ ਤੁਸੀਂ ਜੱਜ ਇਸ ਕਰਕੇ ਕਰ ਰਹੇ ਹੋ ਨਹੀਂ ਨਹੀਂ ਮੈਂ ਇਹ ਗੱਲ ਕਹਿ ਰਿਹਾ ਅਸੀਂ ਤਾਂ ਉਹਨੂੰ ਵੀ ਛੁੱਟੀ ਤੇ ਭੇਜਦਾ ਸਾਰੇ ਕੰਮ ਅਸੀਂ ਤਾਂ ਉਹ ਵੀ ਛੁੱਟੀ ਤੇ ਭੇਜਿਆ ਅਸਥਾਨਾ ਜੀ ਨੂੰ ਜੂਨੀਅਰ ਆਦਮੀ ਨੂੰ ਸੀਨੀਅਰ ਦੇ ਉੱਤੇ ਸਪੈਸ਼ਲ ਡਾਇਰੈਕਟਰ ਪਹਿਲੀ ਵਾਰ ਮੋਦੀ ਜੀ ਨੇ ਬਣਾ ਕੇ ਸਪੈਸ਼ਲ ਡਾਇਰੈਕਟਰ ਉੱਪਰ ਹੁੰਦਾ ਡਾਇਰੈਕਟਰ ਤੁਸੀਂ ਕਮਾਲ ਹੈ ਨਵੀਂ ਸਪੈਸ਼ਲ ਡਾਇਰੈਕਟਰ ਸੀਬੀਆਈ ਦੇ ਸਪੈਸ਼ਲ ਡਾਇਰੈਕਟਰ ਤੋਂ ਉੱਪਰ ਬਿਲਕੁਲ ਉਡਾਇਆ ਕਮਾਲ ਜਿੰਨੀਆਂ ਸੀਬੀਆਈ ਰੇਡਾਂ ਇਸ ਦੌਰਾਨ ਹੋਈਆਂ ਉਸਦੀ ਵੀ ਜਾਂਚ ਹੋਣੀ ਚਾਹੀਦੀ ਹੈ ਠੀਕ ਹੈ ਕਿ ਉਹ ਕਿਸ ਪ੍ਰੋਗਰਾਮ ਦੇ ਕੇਵਲ ਦਿਗਰਾ ਤੁਹਾਡੀ ਗੱਲ ਆ ਗਈ ਹੈ ਕੇਵਲ ਦਿਗਰਾ ਤੁਹਾਡੀ ਗੱਲ ਆ ਗਈ ਕੇਵਲ ਦਿਗਰਾ ਵਿਕਰਮਜੀਤ ਸਾਰੀਆਂ ਦਿਨਾਂ ਸਿਆਸਤ ਕਰਦੀਆਂ ਪਈਆਂ ਤੁਹਾਡੇ ਸਾਹਮਣੇ ਕਰਦੀਆਂ ਪਈਆਂ ਹੈਗੀਆਂ ਇਹ ਕਹਿੰਦੇ ਹੁਣ ਜਿਨ੍ਹਾਂ ਨੇ ਉਹਨਾਂ ਨੇ ਰੇਡਸ ਮਾਰੀਆਂ ਹੈਗੀਆਂ ਉਹਨਾਂ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਆ ਇਹਦਾ ਮਤਲਬ ਸੀਬੀਆਈ ਨੂੰ ਸਾਰੇ ਵਰਤ ਰਹੇ ਆ ਇਸ ਪੈਨਲ ਦੇ ਵਿੱਚ ਵੀ ਇਹ ਗੱਲ ਕਹਿ ਰਹੇ ਆ ਇਹ ਸੀਬੀਆਈ ਦੀ ਜਿਹੜੀ ਆ ਜਸਟਿਸ ਆਰ ਐਮ ਲੋਧਾ ਸੀ ਜਿਨ੍ਹਾਂ ਨੇ 2009 ਵਿੱਚ ਇਹ ਸਟੇਟਮੈਂਟ ਦਿੱਤੀ ਅਤੇ ਸੀਬੀਆਈ ਇਜ਼ ਲਾਈਕ ਅ ਕੇਜਡ ਪੈਰਟ ਤੁਹਾਨੂੰ ਯਾਦ ਹੋਏਗਾ ਯੂਪੀਏ ਗਵਰਨਮੈਂਟ ਦੇ ਟੈਨਿਓਰ ਵਿੱਚ ਅਸ਼ਵਨੀ ਕੁਮਾਰ ਜੀ ਦੇ ਕਹਿਣ 'ਤੇ ਸੀਬੀਆਈ ਨੇ ਡਾਇਰੈਕਟਰ ਨੇ ਉਹਨਾਂ ਨੂੰ ਐਫੀਡੇਵਿਟ ਜਿਹੜਾ ਚੇਂਜ ਕੋਲ ਸਕੈਮ ਵਿੱਚ ਡਰਾਫਟ ਐਫੀਡੇਵਿਟ ਭੇਜ ਦਿੱਤਾ ਸੀ ਉਹ 'ਤੇ ਬੜਾ ਜ਼ਬਰਦਸਤ ਰੌਲਾ ਪਿਆ ਸੀਗਾ ਰਣਜੀਤ ਸਿਨਹਾ ਡਾਇਰੈਕਟਰ ਸੀਗੇ ਉਹਨਾਂ ਦੇ ਘਰ ਅਕਿਊਜ਼ਡ ਵੀ ਆਏ ਨੇ ਉਹਨਾਂ ਦੀ ਡਾਇਰੀ ਐਂਟਰੀਜ਼ ਵਿੱਚ ਸਾਰੇ ਅਕਿਊਜ਼ ਦੇ ਨਾਮ ਹੀ ਹੈਗੇ ਇੰਕਲੂਡਿੰਗ ਮੋਇਨ ਖੁਰੇਸ਼ੀ ਜਿਹੜਾ ਅੱਜ ਫਸਿਆ ਮੀਟ ਸਕੈਮ ਵਿੱਚ ਉਹਦਾ ਫੇਰ ਨਾਮ ਆ ਰਿਹਾ ਠੀਕ ਹੈ ਸੋ ਰਣਜੀਤ ਸਿਨਹਾ ਦਾ ਟਨਿਓਰ ਲੈ ਲਓ ਏ ਪੀ ਸਿੰਘ ਜਿਹੜਾ ਸੀ ਬੀ ਆਈ ਦਾ ਡਾਇਰੈਕਟਰ ਰਿਹਾ ਉਹਦੀ ਵੀ ਪ੍ਰੋਬਲਮ ਬੜੀ ਜ਼ਬਰਦਸਤ ਮੋਇਨ ਖੁਰੇਸ਼ੀ ਨਾਲ ਆਇਆ ਸੀ ਠੀਕ ਹੈ ਸੋ ਇਹ ਬਟ ਆਈ ਸੇ ਕਿ ਅੱਜ ਜਿਹੜੀ ਸਿਚੁਏਸ਼ਨ ਸੀ ਬੀ ਆਈ 'ਚ ਐਕਸਪਲੋਡ ਹੋ ਗਈ ਆ ਕਿ ਇੱਕ ਡਾਇਰੈਕਟਰ ਆਪਣੇ ਸਪੈਸ਼ਲ ਡਾਇਰੈਕਟਰ ਨਾਲ ਇੰਨੀ ਜ਼ਿਆਦਾ ਇੰਟੈਂਸ ਫਾਈਟ ਔਰ ਰਾਤ ਨੂੰ ਗਵਰਨਮੈਂਟ 1:30 ਵਜੇ ਆਰਡਰ ਕਰਦੀ ਤੁਸੀਂ ਗੱਲ ਨੋਟ ਕਰੋ ਕਿ ਜਿਹੜੇ ਵੀ ਗਵਰਨਮੈਂਟ ਨੇ ਐਗਜੈਕਟਿਵ ਐਕਸ਼ਨਸ ਲਿੱਤੇ ਨੇ 1:30 ਵਜੇ ਰਾਤ ਨੂੰ 24 ਅਕਤੂਬਰ ਜਾਂ 23 ਅਕਤੂਬਰ ਨੂੰ ਜਿਹੜਾ ਸੀ ਬੀ ਆਈ ਟੇਕ ਓਵਰ ਹੋਇਆ ਉਹ ਸਾਰੇ ਐਕਸ਼ਨਸ ਅੱਜ ਸੁਪਰੀਮ ਕੋਰਟ ਨੇ ਕ੍ਰਿਟੀਸਾਈਜ਼ ਕੀਤੇ ਨੇ ਕਿਉਂਕਿ ਅੱਜ ਸੁਪਰੀਮ ਕੋਰਟ ਜਿਹੜੇ 3 ਮੇਨ ਆਰਡਰਸ ਨੇ ਉਹ ਡਾਇਰੈਕਟਲੀ ਕ੍ਰਿਟੀਕਲ ਨੇ ਕਿ ਗਵਰਨਮੈਂਟ ਨੇ ਕੀ ਐਗਜੈਕਟਿਵ ਐਕਸ਼ਨਸ ਲਿੱਤੇ ਬਟ ਸੁਪਰੀਮ ਕੋਰਟ ਨੇ ਜਿਹੜਾ ਮੇਨ ਕੁਐਸਚਨ ਆਫ ਅਲੋਕ ਵਰਮਾ ਬਿਫੋਰ ਸੁਪਰੀਮ ਕੋਰਟ ਵਾਸ ਕਿ ਮੈਨੂੰ ਲੀਵ 'ਤੇ ਗਵਰਨਮੈਂਟ ਨਹੀਂ ਭੇਜ ਸਕਦੀ ਸੀ ਸੁਪਰੀਮ ਕੋਰਟ ਨੇ ਉਹ 'ਤੇ ਕੋਈ ਕ੍ਰਿਟੀਸਿਜ਼ਮ ਨਹੀਂ ਕੀਤੀ ਸੁਪਰੀਮ ਕੋਰਟ ਨੇ ਇੱਕ ਬੜਾ ਵਧੀਆ ਸਟਾਂਸ ਲਿੱਤਾ ਹੈ ਕਿ ਜੋ ਵੀ ਐਲੀਗੇਸ਼ਨਸ ਕੰਪਲੇਂਟਸ ਨੇ ਅਲੋਕ ਵਰਮਾ ਦੇ ਖਿਲਾਫ਼ ਉਹ 10 ਦਿਨ ਵਿੱਚ ਤੁਸੀਂ ਪ੍ਰੂਵ ਕਰੋ ਅੰਡਰ ਸੁਪਰੀਮ ਕੋਰਟ ਸੁਪਰਵਿਜ਼ਨ ਅਗਰ ਉਹ ਐਲੀਗੇਸ਼ਨ ਵਿੱਚ ਮੈਰਿਟ ਹੋਏਗਾ ਕਿ ਅਲੋਕ ਵਰਮਾ ਵੀ ਕਰਪਸ਼ਨ ਇਨਵੋਲਵ ਸੀਗੇ ਤਾਂ ਦੇਸ਼ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਡਾਇਰੈਕਟਰ ਵੀ ਉਨੇ ਹੀ ਗਹਿਰੇ ਪਾਣੀ ਖੜਾ ਸੀ ਇੱਕ ਹੋਰ ਥੋੜਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਇਹ ਥੋੜੀ ਜਿਹੀ ਡਿਬੇਟ ਆ ਜਿਹੜੀ ਜਾਂ ਇਹ ਮੁੱਦਾ ਜਿਹੜਾ ਹੈਗਾ ਥੋੜਾ ਕੰਪਲੀਕੇਟਡ ਹੈਗਾ ਇਸ ਨੂੰ ਸਮਝਣਾ ਪਵੇਗਾ ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਮੁੱਦੇ ਦੀਆਂ ਪਰਤਾਂ ਜਿਹੜੀਆਂ ਤੁਹਾਡੇ ਸਾਹਮਣੇ ਰੱਖੀਆਂ ਜਾਣ ਕਿਉਂਕਿ ਤੁਹਾਨੂੰ ਵੀ ਸਮਝ ਆਉਣਾ ਚਾਹੀਦਾ ਜਿਸ ਸੀਬੀਆਈ 'ਤੇ ਤੁਸੀਂ ਸਭ ਤੋਂ ਜ਼ਿਆਦਾ ਵਿਸ਼ਵਾਸ ਕਰਦੇ ਹੋ ਉਸ ਵਿਸ਼ਵਾਸ 'ਤੇ ਸਵਾਲ ਉੱਠ ਕੇ ਹੈ ਅਤੇ ਜੇ ਵਿਸ਼ਵਾਸ 'ਤੇ ਸਵਾਲ ਉੱਠਦੇ ਹੈ ਫਿਰ ਸਾਡੇ ਲੋਕਤੰਤਰ ਲਈ ਇਹ ਖਤਰੇ ਦੀ ਘੰਟੀ ਹੈ ਇਸ ਲਈ ਚਰਚਾ ਕਰਨੀ ਪੈਂਦੀ ਹੈ ਬ੍ਰੇਕ ਤੋਂ ਵਾਪਸ ਆ ਰਿਹਾ ਦੇਸ਼ ਵਿੱਚ ਸੀ ਬੀ ਆਈ ਸੰਕਟ 'ਤੇ ਕੌਣ ਸਿਆਸਤ ਕਰ ਰਿਹਾ ਟਿੰਗਰਾ ਸਾਹਿਬ
एक सवाल मैं तुहानू करना चाहुंदा सीगा, जदों आलोक वर्मा दी नियुक्ति हुंदी है जो मेरे को डिटेल हैगी 17 जनवरी 2017 नूं, उदों तुहाडे विरोधी धिर दे नेता खड़गे साहब विरोध करदे, अज तुसीं वर्मा साहब दे नाल खड़े? नहीं देखो असी ना तो किसी के विरोध किया ना असी किसी के नाल खड़े हैं, जेडे अधिकारी किसी के नाल खड़े हो पहला तुसी ये चीज साफ कर दो, किसी के नाल खड़े हो तुसी? तुहाडे ते सीबीआई ने रेड मारिया इस करके तुसी विरोध कर रहे हो? असी खड़े हैं देश की जनता के नाल। मैं तुहानू एक गल कह रहा, सुन लो मेरी गल, गल यह है कि स्पैशल डायरेक्टर कितनी बार अपॉइंट हुए देश आजाद होने तो बाद, एक बार ये बीजेपी तो क्वेश्चन पूछना चाहिए कि भी देश के आजाद होने तो बाद कितनी बार स्पैशल डायरेक्टर अपॉइंट हुए सी, कितनी बार इस तरह के काम हुए सी। जिस तरह मोदी जी ने पूरे देश दे विच जो राज संभालिया 2014 तो बाद किन्ने गुजराती जड़े ने अपने चुनिंदे अफसर लैके दिल्ली दे विच सेंटर दिया वड़िया वड़िया पोस्टां ते बिठाए गए, इस दे उत्ते चर्चा होनी चाहिए है। इस दे उत्ते भी चर्चा होनी चाहिए है कि स्पैशल डायरेक्टर पूरे देश आजाद होने तो बाद कितनी बार लगे और कितनी बार सीबीआई इंडिपेंडेंट एजेंसी नू विच प्रावधान पाण दे वास्ते कितनी बार वह गल की गई। आ गल जिहड़ी है असली है मुद्दा, और इस मुद्दे नू आपां इह कहीए कि इहने अपॉइंटमेंट ऐ कीती उहने ऐ कीती उह मतलब नहीं है, और कितनियां सीबीआई दीआं जांचां जिहड़ियां है खिलाफ रेडा मारिया इस करके गुस्सा आ रहा है देश की जनता ना है पिछे जरा मैं तुहानू हुणे पहले वर्ड विच भी कहा सीगा देश दे उच्च संस्थानां दा मोदीकरण हो गया। मैं ये पूछना चाहना जब मोदी भये कोतवाल अब डर काहे का, एदा मतलब की निकलदा है इस गल दे उत्ते की जवाब आया? मैं पूछना चाहिदा अरजीत दर साहब, मैंने एक सवाल जवाब दे दो, वर्मा साहब दी नियुक्ति दे खिलाफ सी कांग्रेस उस टाइम ते? बिल्कुल नहीं सी। एक मिनट सवाल दा जवाब तां लैणा, जिहड़ा कॉलेजियम प्राइम मिनिस्टर अपोजिशन लीडर चीफ जस्टिस जिन्हां ने डायरेक्टर दी अपॉइंटमेंट करनी हुंदी है, तो भी याद रहे अस्थाना नू पहला एक बार अपॉइंट किया गया इंटरिम और चैलेंज होया कोर्ट, गवर्नमेंट ने कहा कि असी रेगुलर डायरेक्टर अपॉइंट कर रहे हैं, फिर आलोक वर्मा आए उदों अस्थाना नू नहीं कर सकी सरकार, आलोक वर्मा आए, आलोक वर्मा की अपॉइंटमेंट दे समय कांग्रेस पार्टी के अपोजिशन लीडर अपोजिशन जो खड़गे साहब से वो आलोक वर्मा की अपॉइंटमेंट के समर्थन नहीं थे, दिस इज फैक्ट। इस करके अचानक मानते कोई नहीं पाएगा, वो अलग प्रक्रिया है। एक मिनट सुन तो लो, पीगरा साहब गुस्सा को कर जल्दी सुन लिया करो, मत रखा करो। सर मुश्किल यही है कि साढ़े पूरे विमर्श के विच असि जो मर्जी उच्ची आवाज बोल के कह दिए, फैक्ट्स की लोड़ नहीं, शोर पाने की लोड़ है, परसैप्शन बनाने की गल है, जो मर्जी कही जाओ तुसी, इस करके बिल्कुल उस तरह गल होंदी है। बट आई होप कि जदों दर्शक वेखदा है, श्रोता सुनदा है टीवी ते बह के, ते उहनूं किते ना किते समझ आउंदी है कि कीड़ी गल च थोथापण है, कीड़ी गल दे विच कोई गंभीर। मैनूं होर जवाब दो गदारा साहब, कांग्रेस नूं इह किवें पता कि राफेल दी जांच करन वाले सी? कांग्रेस नूं किवें पता है मैनूं नहीं पता, पर इह गल मैं वी कही, मैं तुहानूं दो गल्लां स्पष्ट करना चाहना। एक पिटीशन जिहड़ी कॉमन कॉज ने सुप्रीम कोर्ट च फाइल कीती, अज जिहदी सुनवाई होई, उहदा इक पैरा पढ़ना चाहना मैं सिनॉप्सिस दे विचों, जिहड़ा लास्ट वाला पैरा पढ़ोगे? नहीं, 22 जिहड़ी पिटीशन फाइल होई है। अच्छा, पिटीशन दी, ठीक है। 22/10/2018 दी गल कोट कर रहे ने सिनॉप्सिस दे विच। इस दिन दरदर सीबीआई इशूड अ प्रेस रिलीज बाई विच दे क्लैरिफाइड दैट द एलिगेशंस आर मेड आउट अगेंस्ट द पब्लिक सर्वेंट्स ऑफ द सीबीआई, नेमली रिस्पॉन्ड नंबर 4 श्री राकेश अस्थाना स्पेशल डायरेक्टर अदर्स आल्सो सीबीआई अरेस्टेड इट्स डिप्टी सुपरिटेंडेंट ऑफ पुलिस देवेंद्र कुमार इन कनेक्शन विद ब्राइबरी एलिगेशंस इन्वॉल्विंग राकेश अस्थाना हेयर इन रिस्पॉन्डेंट फॉर डीएसपी देवेंद्र कुमार हु वॉज अर्लियर द इन्वेस्टिगेटिंग ऑफिसर इन केस इन्वॉल्विंग मीट एक्सप्लॉयटर मोइन कुरैशी हैज बीन अरेस्टेड ऑन द एलिगेशंस ऑफ फॉर्जरी इन रिकॉर्डिंग द स्टेटमेंट ऑफ स्तीश साना, जी हूँ जी एफ आई आर हुई है वह भी स्थिति साना के बयान से हैगी जी 15/10 हुई है करप्शन एक्ट के, हु हैड अलैजली पेड ब्राइब्स टू गैट रिलीफ इन दैट केस टू रिस्पॉन्ड नंबर 4 मिस्टर कुमार हैड अलैजली फैब्रिकेटेड दिस स्टेटमेंट एज एन आफ्टर थॉट टू कॉरबोरेट द एलिगेशन मेड बाई अस्थाना अगेंस्ट द सीबीआई डायरेक्टर आलोक वर्मा टू द सेंट्रल विजिलेंस कमिश्नर। ये डेट मैं तुम्हें अगर देखी दसी 22/10 ये सारा मामला इतने खड़ा होंगे। हूँ राफेल वाली गल जी, एक तो आलोक वर्मा के खिलाफ की एलीगेशन है, अस्थाना के खिलाफ की एलीगेशन है, वह गल दूजा राफेल के केस के 5/10 एक कंप्लेट आलोक वर्मा को गई,
ਉਹ ਕੰਪਲੇਂਟ ਦੇ ਵਿੱਚ ਰਾਫੇਲ ਦੀ ਜਦੋਂ ਗੱਲ ਹੁੰਦੀ ਹੈ ਉਹਦੇ ਵਿੱਚ ਗੱਲ ਸਰਕਾਰ ਤੱਕ ਜਾਂਦੀ ਹੈ, ਮੋਦੀ ਸਾਹਿਬ ਤੱਕ ਜਾਂਦੀ ਹੈ, ਡਿਫੈਂਸ ਮਿਨਿਸਟਰ ਤੱਕ ਜਾਂਦੀ ਹੈ, ਅੰਬਾਨੀ ਨੂੰ ਜਿਵੇਂ ਫਾਇਦਾ ਦਿੱਤਾ ਗਿਆ ਉਹਦੇ ਤੱਕ ਜਾਂਦੀ ਹੈ। ਉਹ ਕੰਪਲੇਂਟ ਪੈਂਡਿੰਗ ਹੈ, ਹੁਣ ਕੋਈ ਐਵੀਡੈਂਸ ਨਹੀਂ, ਕਿਸੇ ਕੋਈ ਇਹ ਨਹੀਂ ਕਹਿ ਰਿਹਾ ਕਿ ਹਾਂ ਉਹਨੇ ਆਰਡਰ ਕਰਨ ਲੱਗਿਆ ਸੀ ਅਤੇ ਰਾਤ ਨੂੰ ਫਾਈਲ ਪਹਿਲਾਂ ਲਿਆ ਹੈ। ਬਟ ਉਹ ਬੰਦੇ ਨੇ ਇਹਨਾਂ ਬੰਦਿਆਂ ਦੀ ਗੱਲ ਸੁਣੀ ਰਾਫੇਲ ਬਾਰੇ, ਅਸੀਂ ਤੁਹਾਡੀ ਗੱਲ ਸੁਣਾਂਗੇ, ਮੈਂ ਵਿਚਾਰ ਕਰੂੰਗਾ, ਇਹ ਆਸਵਾਸ਼ਨ ਸੀ। ਜਿਹੜਾ ਬੰਦਾ ਆਸਥਾਨਾ ਜਿਹੜਾ ਸਰਕਾਰ ਦੇ ਬਹੁਤ ਨਜ਼ਦੀਕ ਹੈ, ਜਿਹਨੂੰ ਬਾਰ ਬਾਰ ਤੁਸੀਂ 6 ਕੇਸ ਸੀ ਉਹਦੇ ਖਿਲਾਫ ਜਦੋਂ CBI ਨੇ ਸਟੇਟਮੈਂਟ ਦੇ ਕੇ ਕੀਤੀ, ਮੈਂ ਭਰੋਸਾ ਦਿੱਤਾ ਨਾ ਜਦੋਂ ਪੁਸ਼ਨ ਸਾਹਿਬ ਗਏ, ਭਰੋਸਾ ਦਿੱਤਾ ਨਾ ਆਲੋਕ ਵਰਮਾ ਨੇ। ਹਾਂ ਹਾਂ ਠੀਕ ਹੈ, ਆਲੋਕ ਵਰਮਾ ਠੀਕ ਹੈ, ਭਰੋਸਾ ਅਸੀਂ ਵਿਚਾਰ ਕਰਾਂਗੇ, ਵਿਚਾਰ ਕਰਾਂਗੇ। ਹੁਣ ਇਸ ਦੇ ਵਿੱਚ ਜਦੋਂ ਆਸਥਾਨਾ ਦੇ ਖਿਲਾਫ ਆਲੋਕ ਵਰਮਾ ਐਫਆਈਆਰ ਤੱਕ ਕਰਾਉਣ ਜਾਂਦਾ ਹੈ, ਉਦੋਂ ਸਰਕਾਰ ਨੂੰ ਦਿਸਦਾ ਹੈ ਕਿ ਹੁਣ ਤਾਂ ਸਾਡੇ ਵੱਲ ਗੱਲ ਤੁਰ ਪਈ ਹੈ। ਭਰੋਸਾ ਦਿੱਤਾ, ਲਿਸਨ ਸਰ, ਇੱਕ ਮਿੰਟ ਗੁਦਾਰ ਸਾਹਿਬ, ਮੇਰਾ ਸਵਾਲ ਵੀ ਨਾਲ ਲੈ ਲਓ ਨਾ। ਜੇ ਭਰੋਸਾ ਦਿੱਤਾ ਤਾਂ ਵਿਰੋਧੀ ਪਾਰਟੀਆਂ ਜਾਂ ਤੁਸੀਂ ਵੀ ਮੰਨ ਲਓ ਤੁਸੀਂ ਵੀ ਉਹ ਸਾਰੀਆਂ ਇਹ ਕਿਉਂ ਸਮਝਣ ਲੱਗ ਪਈਆਂ ਕਿ ਰਾਫੇਲ ਦਾ ਹੀ ਮੁੱਦਾ ਹੈਗਾ? ਦੱਸ ਰਿਹਾ ਨਾ ਕਿਉਂ ਸਮਝਣ ਲੱਗ ਪਈਆਂ। ਜਦੋਂ ਤੁਹਾਡੇ ਕੋਲ ਕੰਪਲੇਂਟ ਹੈਗੀ ਆਸਥਾਨਾ ਦੇ ਖਿਲਾਫ, ਜਿਹੜਾ ਤੁਹਾਡਾ ਬਹੁਤ ਹੀ ਜਿਵੇਂ ਤੁਸੀਂ ਕਿਹਾ ਬਲੂ ਆਈਡ ਬੰਦਾ ਹੈ, ਜਿਹੜਾ ਤੁਹਾਡਾ ਬਹੁਤ ਪਿਆਰਾ ਹੈ, ਉਧਰੋਂ ਤੋਂ ਲੈ ਕੇ ਤੁਸੀਂ ਉਹਦੀ ਮਦਦ ਲੈ ਰਹੇ ਹੋ, ਉਹਨੂੰ ਅਚਾਨਕ ਤੁਸੀਂ ਉਹਦੇ ਖਿਲਾਫ ਆਰਡਰ ਆ ਜਾਂਦਾ, ਉਦੋਂ ਘਬਰਾਹਟ ਹੁੰਦੀ ਹੈ ਕਿ ਵੀ ਰਾਫੇਲ ਵੱਲ ਵੀ ਆਲੋਕ ਵਰਮਾ ਜਾ ਸਕਦਾ। ਇਸ ਕਰਕੇ ਜਿਹੜਾ ਸਰਕਾਰ ਨੂੰ ਖਤਰਾ ਪੈਦਾ ਹੋ ਗਿਆ ਸੀ, ਬਿਲਕੁਲ ਹੋ ਗਿਆ। ਹੁਣ ਕਿਉਂ ਹੋ ਗਿਆ ਮੈਂ ਤੁਹਾਨੂੰ ਦੱਸ ਰਿਹਾ ਸਾਰੇ ਅਸੰਪਸ਼ਨਸ ਐਂਡ ਪ੍ਰੈਜ਼ੰਪਸ਼ਨ, ਅਸੰਪਸ਼ਨ ਕਿਉਂ ਹੈਗੀ? ਅਸੰਪਸ਼ਨ ਹਵਾ 'ਚ ਨਹੀਂ ਗਈ, ਅਸੰਪਸ਼ਨ 'ਚ ਨਹੀਂ ਗਈ। ਆਲੋਕ ਵਰਮਾ ਦੇ ਖਿਲਾਫ ਕੰਪਲੇਂਟ ਹੈਗੀ, ਸੁਪਰੀਮ ਕੋਰਟ ਨੇ ਕਿਹਾ 2 ਹਫ਼ਤੇ ਦੀ ਜਾਂਚ ਕਰੋ, ਚੀਫ ਸੈਕਟਰੀ ਵੱਲੋਂ ਕੰਪਲੇਂਟ ਗਈ ਹੋਈ ਹੈ, CBI ਡਾਇਰੈਕਟਰ ਸੀਗਾ, ਹੋਣੀ ਚਾਹੀਦੀ ਹੈ, ਕੌਣ ਕਹਿੰਦਾ ਨਹੀਂ ਹੋਣੀ ਚਾਹੀਦੀ? ਇਸੇ ਤਰ੍ਹਾਂ ਜਦੋਂ ਸਰਕਾਰ ਦੇ ਉੱਤੇ ਐਲੀਗੇਸ਼ਨ ਹੋਣ, ਰਾਫੇਲ ਵਰਗਾ ਕੇਸ ਹੋਵੇ, ਉਸ ਤੋਂ ਪਹਿਲਾਂ ਡਾਇਰੀ ਵਾਲੇ ਕੇਸ 'ਚ ਜੋ ਹੋਇਆ ਉਹ ਵੀ ਛੱਡ ਦਿਓ। ਹੁਣ ਇਸ ਦੇ ਮਾਮਲੇ 'ਚ ਜੇ ਜਾਂਚ ਨਹੀਂ ਕਰਵਾਉਂਦੀ ਸਰਕਾਰਾਂ ਤੇ ਤੁਸੀਂ ਦੱਸਣਾ ਕੀ ਚਾਹੁੰਦੇ ਹੋ? ਇਹ ਵੀ ਜੇ ਤੁਸੀਂ ਪਾਕ ਸਾਫ ਹੋ ਤਾਂ ਨਾਗੇਸ਼ਵਰ ਰਾਓ ਆਰਡਰ ਕਰ ਦੇਵੇ। ਠੀਕ, ਸਰਕਾਰ ਕਿਉਂ ਨਹੀਂ ਕਹਿੰਦੀ ਰਾਫੇਲ ਦੇ ਵਿੱਚ ਜਿਹੜੀ ਕੰਪਲੇਂਟ ਆਈ ਹੈ ਇਹਦੀ CBI ਜਾਂਚ ਕਰੇ? ਇਹ ਸਰਕਾਰ ਵਿੱਚ ਕਹਿ ਦੇਵੇ, ਮੈਂ ਆਪਦੇ ਐਲੀਗੇਸ਼ਨ ਵਾਪਸ ਲੈ ਲਾਂਗਾ, ਮੈਂ ਕਹਾਂਗਾ ਕਿ ਸਰਕਾਰ ਆਲੋਕ ਵਰਮਾ ਨੂੰ ਬਦਲਣ ਪਿੱਛੇ ਜਾਂ ਛੁੱਟੀ ਦੇ ਭੇਜਣ ਪਿੱਛੇ ਰਾਫੇਲ ਦਾ ਕੋਈ ਮਤਲਬ ਨਹੀਂ ਸੀ, ਪਰ ਸਰਕਾਰ ਕਵੇ ਤਾਂ ਸਹੀ, ਕੋਈ ਜਾਂਚ ਕਰੋ। ਤੁਸੀਂ ਕਹਿੰਦੇ ਵੀ ਸਰਕਾਰ ਪਿੱਛੇ ਭੱਜ ਲਈ ਹੈ, ਜਾਂਚ ਹੋਣੀ ਚਾਹੀਦੀ, ਸੋ ਹਾਲਾਤ ਇਹ ਦੱਸ ਰਹੇ ਨੇ। ਠੀਕ ਠੀਕ ਹੈ, ਹਾਲਾਤ ਇੰਡੀਕੇਟ ਕਰ ਰਹੇ ਨੇ ਕਿ ਰਾਫੇਲ ਵਾਸ ਇਜ਼ ਆਲਸੋ ਇੰਪੋਰਟੈਂਟ ਮੈਟਰ, ਜਿਹਦੇ ਕਰਕੇ ਆਲੋਕ ਵਰਮਾ ਤੋਂ ਸਰਕਾਰ ਡਰ ਰਹੀ ਹੈ। ਵਿਕਰਮਜੀਤ, ਵਿਰੋਧੀ ਪਾਰਟੀਆਂ ਕਹਿ ਰਹੀਆਂ ਹੈਗੀਆਂ ਕਿ ਸਰਕਾਰ ਇਹ ਅਨਾਉਂਸ ਕਰ ਦਵੇ ਕਿ ਰਾਫੇਲ ਮਾਮਲੇ ਦੀ CBI ਜਾਂਚ ਕਰੇ, ਅਸੀਂ ਚੁੱਪ ਕਰ ਜਾਵਾਂਗੇ। ਦੇਖੋ, ਰਾਫੇਲ ਮਾਮਲਾ ਬਹੁਤ ਜ਼ਿਆਦਾ ਪੋਲੀਟਿਸਾਈਜ਼ਡ ਹੈ। ਆਈ ਥਿੰਕ ਟੂ ਜਸਟ ਟੈਗ ਰਾਫੇਲ ਔਨ ਟੂ ਐਵਰੀਥਿੰਗ ਇਜ਼ ਅ ਪੋਲੀਟੀਕਲ ਗੇਮ ਵਿਚ ਦੇ ਆਰ ਪਲੇਇੰਗ ਐਂਡ ਆਈ ਡੋਨਟ ਵਾਂਟ ਟੂ ਗੈਟ ਇਨਵੋਲਵਡ ਇਨ ਇਟ। ਬਟ ਜਿਹੜੀ ਗੱਲ ਕਾਂਗਰਸ ਦੀ, ਹੋਲਡ ਔਨ, ਨੋ ਨੋ, ਆਈ ਡੋਨਟ ਵਾਂਟ ਟੂ ਆਨਸਰ ਯੂ, ਫਸਟ ਲਿਸਨ, ਆਈ ਡੋਨਟ ਇੰਟਰਰਪਟ ਯੂ, ਸਿੰਪਲ, ਨੋ ਨੋ, ਆਈ ਡੋਨਟ ਵਾਂਟ ਟੂ, ਹਾਂ ਇੱਕ ਮਿੰਟ, ਇੱਕ ਮਿੰਟ, ਆਈ ਡੋਨਟ ਇੰਟਰਰਪਟ ਮੀ, ਸ਼ੋ ਨੋ, ਨੋ, ਇੱਕ ਮਿੰਟ, ਪਲੀਜ਼, ਡੋਨਟ ਸ਼ਾਊਟ, ਡੋਨਟ ਸ਼ਾਊਟ ਯੂਰਸੈਲਫ, ਯੂ ਆਰ ਸ਼ਾਊਟਿੰਗ, ਕਾਂਗਰਸ ਨੇ ਗੱਲ ਕੀਤੀ ਸਪੈਸ਼ਲ ਡਾਇਰੈਕਟਰ ਦੀ ਅਪਾਇੰਟਮੈਂਟ। ਇਫ ਯੂ ਰਿਮੈਂਬਰ ਡਿਊਰਿੰਗ UPI ਟੈਨਯੂਰ, ਇਹਨਾਂ ਨੇ ਸਪੈਸ਼ਲ ਡਾਇਰੈਕਟਰ ਅਰਚਨਾ ਰਾਮਸੁੰਦਰਮ ਅਪਾਇੰਟ ਕੀਤੀ, ਉਹ ਤੇ ਬੜੀ ਕੰਟਰੋਵਰਸੀ ਚੱਲੀ, ਸੇਮ ਕੰਟਰੋਵਰਸੀ ਕਿ ਕਿਉਂ ਇਨਸਿਸਟ ਕਰੀ ਹੈ ਅਰਚਨਾ ਰਾਮਸੁੰਦਰਮ। ਅਰਚਨਾ ਰਾਮਸੁੰਦਰਮ ਵਾਸ ਦੀ ਪ੍ਰੋਟੀਜੀ ਆਫ ਕਰੁਣਾ ਨਿਧੀ, ਕਿਉਂਕਿ ਕਰੁਣਾ ਨਿਧੀ ਦੀ ਫੈਮਿਲੀ ਦੇ ਕੇਸਿਸ CBI ਦੇ ਨਾਲ ਸੀਗੇ। ਸੋ ਐਜ਼ ਫਾਰ ਐਜ਼ ਦੇਅਰ ਥਿੰਕ ਅਬਾਊਟ ਸਪੈਸ਼ਲ ਡਾਇਰੈਕਟਰ, ਕਾਂਗਰਸ ਨੇ ਬਿਲਕੁਲ ਸੇਮ ਗੱਲ ਕੀਤੀ। ਸੈਕੰਡਲੀ ਗੱਲ ਆਈ ਕਿ ਕਾਂਗਰਸ ਨੇ ਐਟ ਦ ਟਾਈਮ ਆਫ ਅਪੁਆਇੰਟਮੈਂਟ ਆਫ ਅਲੋਕ ਵਰਮਾ ਕੀ ਓਬਜੈਕਸ਼ਨ ਕੀਤਾ? ਮਲਿਕ ਅਰਜਨ ਖੜਗੇ ਨੇ ਇਹ ਓਬਜੈਕਸ਼ਨ ਕੀਤਾ ਸੀਗਾ ਕਿ RK ਜਿਹੜਾ ਅਲੋਕ ਵਰਮਾ ਹੈ ਉਹਦੀ ਐਕਸਪੀਰੀਅੰਸ ਇਨ ਕਰਪਸ਼ਨ ਮੈਟਰਸ ਇੰਨਾ ਨਹੀਂ ਹੈ ਐਜ਼ ਅ ਕੈਰੀਅਰ ਰਿਕਾਰਡ ਟੂ ਹੈਡ ਦ CBI, ਬਟ ਦੇ ਡਿਡ ਨੋਟ ਰੇਜ਼ ਐਨੀ ਕੁਐਸਚਨ ਔਨ ਅਲੋਕ ਵਰਮਾਸ ਇੰਟੈਗ੍ਰਿਟੀ, ਦੇਰ ਵਾਸ ਨਥਿੰਗ ਔਨ ਰਿਕਾਰਡ ਐਟ ਦ ਟਾਈਮ। ਨੋਟ ਦੇਣ ਤਾਂ ਫਿਰ ਤਾਂ ਸਵਾਲ ਉੱਠਦਾ ਨਾ, ਜੋ ਡੀਸੈਂਟ ਨੋਟ ਆ ਉੱਥੇ ਦੇਣ ਉਹ ਖੜਗੇ ਸਾਹਿਬ। ਹਾਂ, ਨਹੀਂ ਨਹੀਂ, ਮੈਂ ਕਹਿ ਰਿਹਾ ਉਹਨਾਂ ਨੇ ਇੱਕ ਗੱਲ ਰੇਜ਼ ਕੀਤੀ ਸੀ ਐਜ਼ ਅ ਮੈਟਰ ਆਫ ਇੰਸਟੀਟਿਊਸ਼ਨਲ ਪ੍ਰੋਪਰਾਇਟੀ, ਨੋਟ ਔਨ ਅਲੋਕ ਵਰਮਾਸ ਇੰਟੈਗ੍ਰਿਟੀ। ਸਹੀ ਠਹਿਰਾ ਰਹੇ ਹੋ ਕਾਂਗਰਸ ਅਜੇ ਅਲੋਕ ਵਰਮਾ ਨਾਲ ਖੜੀ? ਉਹਨਾਂ ਨੇ ਠੀਕ ਓਬਜੈਕਸ਼ਨ ਰੇਜ਼ ਕੀਤਾ, ਕਾਂਗਰਸ ਦਾ ਓਬਜੈਕਸ਼ਨ ਕੋਈ ਗਲਤ ਨਹੀਂ ਸੀਗਾ। ਉਹਨਾਂ ਨੇ ਕਿਹਾ ਕਿ ਇਹ ਆਫਿਸਰ ਜਿਹੜਾ ਹੈਗਾ ਇੰਟੈਗ੍ਰਿਟੀ ਇਹਦੀ ਠੀਕ ਹੈ, ਬਟ ਇਹਦਾ ਐਕਸਪੀਰੀਅੰਸ ਕਰਪਸ਼ਨ ਵਿੱਚ ਨਹੀਂ ਹੈਗਾ ਕਿ ਉਹ CBI ਡਾਇਰੈਕਟਰ ਬਣੇ। ਦੈਟ ਵਾਸ ਦੇਅਰ ਓਬਜੈਕਸ਼ਨ, ਠੀਕ ਹੈ। ਨਾਓ ਦੀ ਗੇਮ ਹੈਜ਼ ਚੇਂਜਡ, ਕੋਈ ਹੋਰ ਗੇਮ ਚੱਲ ਪਈ, ਹੋਰ ਇਸ਼ੂਜ਼ ਆਫ ਇੰਸਟੀਟਿਊਸ਼ਨਲ ਇੰਟੈਗ੍ਰਿਟੀ ਆ ਗਏ ਨੇ। ਥਰਡਲੀ ਜਿਹੜੀ ਗੱਲ ਬੜੀ ਸਟ੍ਰੇਂਜ ਆ ਰਹੀ ਹੈ ਕਿ ਅਲੋਕ ਵਰਮਾ ਦੀ ਇਹ ਜਿਹੜੇ ਅਰੁਣ ਸ਼ੋਰੀ ਐਂਡ ਥਿੰਕ ਮਿਸਟਰ ਪ੍ਰਸ਼ਾਂਤ ਭੂਸ਼ਣ ਵਰ ਗਿਵਨ ਅ ਪਰਸਨਲ ਆਡੀਅੰਸ ਬਾਏ ਦ CBI ਡਾਇਰੈਕਟਰ ਟੂ ਗਿਵ ਦ ਕੰਪਲੇਂਟ। ਨੋਰਮਲੀ ਕੰਪਲੇਂਟਸ ਟੂ ਦ CBI ਡਾਇਰੈਕਟਰ ਕੈਨ ਕਮ ਥਰੂ ਹਿਜ਼ ਲੈਟਰ ਬਾਕਸ ਔਰ ਵਟ ਐਵਰ, ਉਹਨਾਂ ਨੂੰ ਪਰਸਨਲ ਆਡੀਅੰਸ ਦਿੱਤੀ ਵਿਚ ਦ ਗਵਰਨਮੈਂਟ ਡਿਡ ਨੋਟ ਲਾਈਕ। ਤੁਸੀਂ ਯਾਦ ਕਰੋਗੇ ਕਿ VK ਸਿੰਘ ਜਨ VK ਸਿੰਘ ਦਾ ਚੀਫ ਸੀ ਆਰਮੀ ਦੇ, ਉਹਨਾਂ ਨੇ ਵੀ ਜਦ ਉਹਨਾਂ ਦੀ ਬਰਥ ਆਫ ਡੇਟ ਦੀ
होएगा, इट विल वरी बोथ साइड्स, ठीक है ना। बट जनरल वी के सिंह ने भी जानते जानते अपनी एक पोलिटिकल इंश्योरेंस बना ली, एक लैटर लीक करवा के जी मैं तो सरकार के खिलाफ बड़ा क्या बड़ा ये क्या। सो मैनू लगता आलोक वर्मा भी एक पोलिटिकल गेम विच इन्वॉल्व हो सकता है बाय गिविंग क्रीडेंस टू द राफेल एलिगेशन। ठीक है, ठीक है। अरविंद मित्तल साहब, मैं आ रहा अर्जिंदर लास्ट पॉइंट तुहाडे तों लूंगा। अरविंद मित्तल साहब, हुण सरकार इस मामले दे विच आपदे आप नूं कित्थे खड़ा दिखाई देगी? नहीं, सरकार तां जो सुप्रीम कोर्ट दा फैसला उहदा स्वागत कीता सरकार ने, सरकार नूं कोई दिक्कत नहीं है। उन्होंने कहा इन्वेस्टिगेशन जिस रिटायर्ड हाई सुप्रीम कोर्ट जज दी उहदे च मॉनिटरिंग च होएगी, उन्होंने इस गल दे कोई दिक्कत नहीं। उन्होंने कहा कि जिहड़ा नवे डायरेक्टर एडहॉक अपॉइंट लगाए गए हैं उन्हां दा 2 बजे तबादला किस गल केने कीता? यार मेरी मैं किसे दी गल नहीं बोलदा, विच क्यों बोलदे हो? जवाब किने ले चुके हैं, क्यों बोलदे हो? ਜਦੋਂ ਉਹਨਾਂ ਨੇ ਕਿਹਾ ਕਿ ਜਿਹੜਾ ਨਵੇਂ ਡਾਇਰੈਕਟਰ ਮਿਸਟਰ ਨਾਗੇਸ਼ਵਰ ਰਾਓ ਲਗਾਏ ਆ ਉਹ ਪਾਲਿਸੀ ਲਗਾਏ, ਸਰਕਾਰ ਨੇ ਬੜਾ ਕਲੀਅਰ ਕੀਤਾ ਕਿ ਸਾਨੂੰ ਇਹਦੇ ਵਿੱਚ ਕੋਈ ਦਿੱਕਤ ਨਹੀਂ। ਝਟਕਾ ਹੈ ਨਾ ਤੁਹਾਨੂੰ? ਨਹੀਂ, ਕੋਈ ਝਟਕਾ ਨਹੀਂ, ਝਟਕਾ ਹੈ ਨਹੀਂ ਗੱਲ ਦਾ ਤਾਂ ਨਹੀਂ ਨਹੀਂ, ਸਾਨੂੰ ਕੋਈ ਝਟਕਾ ਨਹੀਂ, ਕੋਈ ਪਾਲਿਸੀ ਡਿਸੀਜਨ ਨਹੀਂ ਲੈ ਸਕਦੇ? ਨਹੀਂ, ਸਾਨੂੰ ਕੋਈ ਝਟਕਾ ਨਹੀਂ। ਐਡਮਿਟ ਕਰਨ ਚ ਕੀ ਹੋਇਆ ਜਾਂ ਮਿੱਤਲ ਸਾਹਿਬ? ਕਮਾਲ ਦੀ ਗੱਲ ਹੈ, ਕਿਸ ਤਰ੍ਹਾਂ ਬਹਿਸ ਚੱਲਦੀ ਆ, ਜਿਹੜਾ ਹੁੰਦੀ ਆ ਆ ਪ੍ਰੈਜ਼ੀਡੈਂਟ ਦੀ ਕਾਪੀ ਪਈ ਆ। ਡੋਨਟ ਪੁੱਟ ਵਰਡਸ ਇਨ ਮਾਈ ਮਾਊਥ। ਨਹੀਂ ਮੈਂ, ਡੋਨਟ ਪੁੱਟ ਵਰਡਸ ਇਨ ਮਾਈ ਮਾਊਥ, ਤੁਸੀਂ ਪਾ ਰਹੇ, ਮੈਂ ਮੂੰਹ ਤੁਹਾਡੇ ਸ਼ਬਦ ਨਹੀਂ ਪਾ ਰਿਹਾ। ਮੈਂ ਸਵਾਲ ਬੜਾ ਸਿੰਪਲ ਕੀਤਾ, ਇਹ ਤਾਂ ਸਰਕਾਰ ਨੂੰ ਥੋੜਾ ਜਿਹਾ ਝਟਕਾ ਹੈ ਕਿ ਨਹੀਂ ਹੈ? ਬਿਲਕੁਲ ਇਹ ਸਰਕਾਰ ਦੀ ਪ੍ਰਸ਼ੰਸਾ ਦਾ ਕੰਮ ਕੀਤਾ? ਨਹੀਂ, ਸਰਕਾਰ ਤਾਂ ਸੁਪਰੀਮ ਕੋਰਟ ਦੇ ਆਰਡਰ ਦਾ ਸਨਮਾਨ ਕਰਦੀ ਹੈ। ਜਿਹੜਾ ਉਹਦੀ ਛੁੱਟੀ ਤੇ ਭੇਜਿਆ ਸੀ ਸੀਬੀਸੀ ਦੀ ਡਾਇਰੈਕਸ਼ਨ ਤੇ ਸੀ, ਸੁਪਰੀਮ ਕੋਰਟ ਨੇ ਕਿਹਾ ਕਿ ਠੀਕ ਹੈ ਹੁਣ ਇਸ ਤਰੀਕੇ ਦੇ ਨਾਲ ਚਲਵਾਉਣਗੇ, ਬਿਲਕੁਲ ਠੀਕ ਹੈ। ਜੇ ਕੱਲ ਨੂੰ ਸੀਬੀਸੀ ਕਹਿ ਦੇਗਾ ਇਨਵੈਸਟੀਗੇਸ਼ਨ ਤੋਂ ਬਾਅਦ ਕਿ ਅਲੋਕ ਵਰਮਾ ਦੇ ਖਿਲਾਫ ਐਲੀਗੇਸ਼ਨ ਗਲਤ ਹੈ, ਹੀ ਵਿਲ ਬੀ ਰਿਸਟੋਰਡ ਬੈਕ। ਜੇ ਸੀਬੀਸੀ ਕਹੇਗਾ ਕਿ ਨਹੀਂ ਐਲੀਗੇਸ਼ਨ ਹੈਗੇ ਹੈ ਐਂਡ ਹੀ ਸ਼ੁੱਡ ਬੀ ਪ੍ਰੋਸੀਡਡ ਅਗੇਂਸਟ, ਤਾਂ ਉਹਦੇ ਅਕੋਰਡਿੰਗਲੀ ਕਾਰਵਾਈ ਹੋਊਗੀ। ਨਹੀਂ, ਮੈਂ ਇੱਕ ਸੈਕਿੰਡ, ਦੋ ਗੱਲਾਂ ਮੈਂ ਕਹਿ ਦਵਾਂ, ਤੁਸੀਂ ਬਾਕੀਆਂ ਨੂੰ ਬਹੁਤ ਟਾਈਮ ਮਿਲਦਾ, ਮੈਨੂੰ ਦੋ ਲਾਈਨਾਂ ਚ ਅੱਜ ਬੀਜੇਪੀ ਇਹ ਸ਼ਿਕਾਇਤ ਕਿਉਂ ਕਰਦੀ? ਨਹੀਂ, ਬਿਲਕੁਲ ਮੈਂ ਕਰੂੰਗਾ, ਕਿਉਂਕਿ ਬਹੁਤ ਸਾਰੇ ਜਿਹੜੇ ਐਲੀਗੇਸ਼ਨ ਆ ਰਹੇ ਹੈ ਉਹ ਬਿਲਕੁਲ ਗਲਤ ਆ ਰਹੇ ਹੈ, ਫੈਕਟਸ ਦੇ ਅਗੇਂਸਟ ਆ ਰਹੇ ਹੈ। ਰਾਜੀਵ ਜੀ ਨੇ ਦੋ ਤਿੰਨ ਗੱਲਾਂ ਕਹੀਆਂ, ਮੈਨੂੰ ਬੜੀ ਹੈਰਾਨੀ ਹੋਈ ਕਿ ਜਾਂ ਤਾਂ ਉਹਨਾਂ ਨੂੰ ਪ੍ਰੋਸੀਜਰ ਨਹੀਂ ਪਤਾ ਜਾਂ ਇਹ ਕੋਈ ਰਾਜਨੀਤਿਕ ਮਕਸਦ ਨਾਲ ਬਿਆਨ ਦੇ ਰਹੇ। ਇੱਕ ਤਾਂ ਰਫੇਲ ਦੇ ਮੁੱਦੇ ਤੇ ਕਰਕੇ ਉਹਨਾਂ ਨੇ ਕੀਤਾ, ਇਹ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਦੇ ਕੋਲ ਇਨਫੋਰਮੇਸ਼ਨ ਕਿੱਦਾਂ ਹੈ। ਦੂਸਰੀ ਗੱਲ, ਜੇ ਰਫੇਲ ਦੀ ਵੀ ਗੱਲ ਕਰੀਏ ਤਾਂ ਜਿਹੜੀ ਕੰਪਲੇਂਟ ਸੀ ਉਹ ਡਾਇਰੈਕਟਲੀ ਡਾਇਰੈਕਟਰ ਸਾਹਿਬ ਦੇ ਕੋਲ ਦੇ ਕੇ ਆਏ ਸੀ ਔਰ ਉਸਦੇ ਉੱਤੇ ਇੱਕ ਪ੍ਰੋਸੀਜਰ ਹੈ ਕਿ ਪਹਿਲੇ ਉਹਦੀ ਵੈਰੀਫਿਕੇਸ਼ਨ ਹੁੰਦੀ ਹੈ, ਵੈਰੀਫਿਕੇਸ਼ਨ ਤੋਂ ਬਾਅਦ ਇੱਕ ਸੈਟ ਆਫ ਪ੍ਰੋਸੀਜਰ ਹੈ। ਅੱਜ ਮੈਂ ਇੱਕ ਮੀਡੀਆ ਦੇ ਵਿੱਚ ਚੈਨਲ ਦੇ ਵਿੱਚ ਦੇਖ ਰਿਹਾ ਸੀ ਜਿਸ 'ਤੇ ਕਿ ਉਸ ਚੈਨਲ ਦੀ ਜਿਹੜੀ ਸੀਨੀਅਰ ਐਡੀਟਰ ਹੈ ਉਹਨਾਂ ਨੇ ਬਿਆਨ ਦਿੱਤਾ ਕਿ CBI ਦੇ ਅਫੀਸ਼ੀਅਲਸ ਨੇ ਇਹ ਗੱਲ ਦੱਸੀ ਹੈ ਕਿ ਦੇਰ ਇਜ਼ ਏ SOP ਸੈਟ ਆਫ ਪ੍ਰੋਸੀਜਰ। ਜਦੋਂ ਵੈਰੀਫਿਕੇਸ਼ਨ ਹੋ ਜਾਂਦੀ ਹੈ ਉਸ ਤੋਂ ਬਾਅਦ PE ਹੁੰਦੀ ਹੈ, ਪ੍ਰੀਲਿਮਿਨਰੀ ਇਨਕੁਆਇਰੀ, ਉਸ ਇਨਕੁਆਇਰੀ ਨੂੰ ਸ਼ੁਰੂ ਕਰਨ ਦਾ ਇੱਕ SOP ਹੈ, ਸੈਟ ਆਫ ਪ੍ਰੋਸੀਜਰ ਹੈ। ਲੇਕਿਨ ਔਰ ਕਾਂਗਰਸ ਉਸ ਰਾਫੇਲ ਦੇ ਮੁੱਦੇ ਨੂੰ 2019 ਦੇ ਇਲੈਕਸ਼ਨ ਨਾਲ ਜੋੜ ਕੇ ਚਲਾਉਣਾ ਚਾਹੁੰਦੀ ਹੈ ਔਰ ਇਸ ਮੁੱਦੇ ਨੂੰ ਵੀ ਕਾਂਗਰਸ ਜਿਹੜਾ CBI ਦਾ ਇਸ਼ੂ ਹੈ ਜਿਹੜਾ ਕਿ ਟੋਟਲੀ ਔਰ ਸੁਪਰੀਮ ਕੋਰਟ ਦੀ ਸੁਪਰਵਿਜ਼ਨ ਚ ਆ ਗਿਆ ਉਹਨੂੰ ਹਲੇ ਵੀ ਉਸ ਰਾਫੇਲ ਦੇ ਨਾਲ ਜੋੜ ਕੇ ਦੇਖਣਾ। ਠੀਕ ਠੀਕ ਅਰਜੀ ਗੁਜ਼ਾਰ, ਇਹ ਟੋਟਲੀ ਐਂਡ ਟੋਟਲੀ ਪੋਲੀਟੀਕਲ ਇਸ਼ੂ ਹੈ ਕਿ ਰਾਫੇਲ ਦਾ ਮੁੱਦਾ ਇਦਾਂ ਹੈਗਾ ਤੇ ਕਲੀਅਰ ਕਰ ਦੇਣ, ਕਿਉਂ ਨਹੀਂ ਕਲੀਅਰ ਕਰਦੇ? ਜੇ ਇੱਕ ਨਾਗੇਸ਼ਵਰ ਰਾਓ ਦੀ ਗੱਲ ਕੀਤੀ, ਮੈਂ ਇੱਕ ਹੋਰ ਗੱਲ ਕਹਿ ਰਿਹਾ ਸੀ ਕਿ ਜਾਂਚ ਮਾਰ ਕਰ ਦੋ, ਮੇਰੇ CBI ਜਾਂਚ ਮਾਰ ਕਰ ਦੋ, ਇਸ ਤਰ੍ਹਾਂ ਜੋ ਹੱਥ ਕਰੋ। ਇੱਕ ਨਾਲ ਇੱਕ ਹੋਰ ਕਹਿਤੀ ਗੱਲ ਕਿ ਨਹੀਂ ਉਹ ਖੁਦ ਦਾ ਜਵਾਬ ਦੇ ਦਿਓ, ਮਿੱਤਲ ਸਾਹਿਬ ਜੀ ਜਵਾਬ ਦੇ ਸਕਦੇ ਹੋ, ਉਹ ਕਹ ਰਹੇ CBI ਜਾਂਚ ਮਾਰ ਕਰ ਦੋ, ਮਿੱਤਲ ਸਾਹਿਬ ਨਹੀਂ, ਮਿੱਤਲ ਸਾਹਿਬ ਚੁੱਪ ਕਰਨ ਤੇ ਮੈਂ ਜਵਾਬ ਦੇ ਦਿਆਂ। ਮਿੱਤਲ ਸਾਹਿਬ ਇੱਕ ਸਵਾਲ ਦਾ ਜਵਾਬ ਦਿਓ, ਉਹ ਕਹ ਰਹੇ CBI ਜਾਂਚ ਮਾਰ ਕਰ ਦੋ, ਇਹ ਚੁੱਪ ਕਰ ਜਾਓ। ਸੁਪਰੀਮ ਕੋਰਟ ਦੀ ਦੇਖੋ ਉਹਦਾ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਉਹਦਾ ਸੈਟ ਆਫ ਪ੍ਰੋਸੀਜਰ ਹੈ, ਠੀਕ ਉਹ ਪ੍ਰੋਸੀਜਰ ਫੋਲੋ ਹੁੰਦਾ ਔਰ ਦੂਸਰੀ ਗੱਲ ਬੀਜੇਪੀ ਸਰਕਾਰ ਦਾ ਵੀ ਤਾਂ ਕੋਈ ਪ੍ਰੋਸੀਜਰ ਹੋਏਗਾ। ਅਰਜੀ ਮੈਨੂੰ ਇਹ ਸਵਾਲ ਬੋਲ ਰਿਹਾ ਉਹ ਇੱਕ ਮਿੰਟ ਚਾਹੁੰਦੇ ਨਹੀਂ ਬੀਜੇਪੀ ਇੰਗਰਾ ਸਾਹਿਬ ਦੀ ਸਰਕਾਰ। ਅਰਜੀ ਵਿਦਾਰਾ ਪਬਲਿਕ ਲਾਸਟ ਮੈਂ ਬੋਲ ਰਿਹਾ, ਅਰਜੀ ਵਿਦਾਰਾ, ਅਰਜੀ ਵਿਦਾਰਾ, ਡੋਨਟ ਵੋਟ, ਅਰਜੀ ਵਿਦਾਰਾ, ਅਰਜੀ ਵਿਦਾਰਾ, ਦਿਸ ਇਜ਼ ਨਾਟ ਦੀ ਡੈਕੋਰਮ, ਅਰਜੀ ਅਰਜੀ ਵਿਦਾਰਾ, ਆਈ ਥੋਟ ਕਿ ਅਰਜੀ ਸਾਰੇ ਪੜ੍ਹੇ ਲਿਖੇ ਜੋ ਸਭ ਕੁਝ ਹੋਇਆ ਪ੍ਰੋਪਰ ਗੱਲ ਕਰਨਗੇ, ਜੋ ਸਭ ਕੁਝ ਅੱਜ ਹੋਇਆ ਵਿੱਚ ਬੋਲਣ ਤੋਂ ਹਟਦੇ ਨਹੀਂ, ਅੱਜ ਕਿੰਦੇ ਤੋਤੇ ਉੱਡੇ ਆ ਜਾਂ ਦੀਵਾਲੀ ਤੋਂ ਬਾਅਦ ਉੱਡਣ ਕੇ? ਸਰ ਦੋ ਤਿੰਨ ਗੱਲਾਂ, ਜੇ ਚੀਫ ਸੈਕਟਰੀ ਅਲੋਕ ਵਰਮਾ ਦੇ ਖਿਲਾਫ ਚਿੱਠੀ ਲਿਖ ਸਕਦੇ ਨੇ ਤੇ ਜਾਂਚ ਸ਼ੁਰੂ ਹੋ ਸਕਦੀ ਹੈ CBC ਨੂੰ ਲਿਖਣ ਤੋਂ ਬਾਅਦ, ਤੇ ਉਸੇ ਤਰ੍ਹਾਂ ਜਿੰਨਾ ਵੀ ਪ੍ਰੋਸੀਜਰ ਕੋਈ ਹੋਵੇ ਉਹ ਪ੍ਰੋਸੀਜਰ ਮੁਤਾਬਿਕ ਸਰਕਾਰ ਕਿਉਂ ਨਹੀਂ ਕਹਿੰਦੀ ਕਿ ਰਾਫੇਲ ਕੇਸ ਦੀ ਜਾਂਚ ਹੋਵੇ ਜੇ ਉਹਦੇ ਪੂਰੇ ਦੇਸ਼ ਇਹਦੇ ਵਿੱਚ ਗੱਲ ਕਰ ਰਹੇ? ਜਾਂਚ ਤੋਂ ਕਿਉਂ ਭਜਣਾ ਚਾਹੁੰਦੇ? ਨੰਬਰ 1 ਇਹ ਗੱਲ ਆਪਾਂ ਦੁਹਰਾ ਰਹੇ ਹਾਂ ਜੀ, ਮੇਰਾ ਸਵਾਲ ਬੜਾ ਸਿੰਪਲ ਸੀਗਾ, ਪ੍ਰੋਸੀਜਰ ਅੱਜ ਦੀ ਸਾਰੀ ਘਟਨਾ ਕਰਨ ਤੋਂ ਕਿੰਨੇ ਤੋਤੇ ਹੁੰਦੇ ਜਾਂ ਦੀਵਾਲੀ ਤੋਂ ਬਾਅਦ ਉੱਡਣ ਗਏ? ਸਰ ਇਹਨਾਂ ਨੇ ਕਿਹਾ ਕਿ ਪ੍ਰੋਸੀਜਰ ਇਸ ਕਰਕੇ ਨਹੀਂ ਹੋ ਸਕਦੀ, ਇਸ ਕਰਕੇ ਮੈਂ ਰਿਸਪੌਂਡ ਕਰ ਰਿਹਾ, ਠੀਕ ਹੈ, ਕੋਈ ਪ੍ਰੋਸੀਜਰ ਅੱਜ ਨਹੀਂ ਆਉਂਦਾ, ਮੈਂ ਕੁਝ ਨਹੀਂ ਕਿਹਾ, ਮੈਂ ਪਹਿਲੇ ਕਿਹਾ ਸੁਣੋ, ਮੈਂ ਤਾਂ ਸੁਣ ਨਹੀਂ ਪਹਿਲੇ ਗੱਲ ਸੁਣ ਲਓ, ਮਿਸਟੇਕ ਕਰ ਇਹਨਾਂ ਨੇ ਕਿਹਾ ਗੱਲ ਨੂੰ ਟਵਿਸਟ ਕਰ ਰਿਹਾ ਕੋਰਟ ਦਾ ਜੱਜ
वेलकम कर दो But the government has no objection he said to the order prime minister the prerogative ki no appoint kare he don't know 2014 desh desh lokpal andolan hoya lokpal bill kanun banya ohde mutabik prime minister da prerogative nahi ga prime minister chief justice opposition leader milke jehdi committee bandi hai oh appoint kardi hai chalo theek hai is karke oh banandi hai oh landi hai oh hata sakdi hai otherwise ki hoega eh jehda sarkar ne kita एक दिन तुसी लाएगी कमेटी अगले दिन किसी गल करके छुट्टी भेज दिया करेंगे असि बनाण की जा रहे देश नूं भारतीय जनता पार्टी इस देश दे सारे इंस्टीट्यूशन खत्म करने ते लगी हुई है सिर्फ आप दे कारोबार नूं बचाण वास्ते चलो वी शुड नॉट फॉरगेट दिस ठीक है मेरे को वक्त है नहीं सिर्फ एक लाइन हां फटाफट बोलो एक लाइन मैं नाले और ऑफिसर क्यों ट्रांसफर करते हैं इन्होंने अभी तक कितने बोलो मैं तो सा फटाफट एक लाइन मैं कहनी चाहना कि आई वाज मेनू इस गल दी उम्मीद नहीं सी कि असि लॉयर राफेल सौदे जांच करा रहे सारे चुप कर जाओ बिल्कुल कह दो कहो सरकार कह सकती मैं किवें कह सकता विक्रमजीत मैं आखिर में वक्त नहीं सका तुहाडा बहुत धन्यवाद सीबीआई ते सियासत क्यों जे ए लोकतंत्र दे विच बहुत वड्डा मुद्दा हैगा सीबीआई ते सियासत हो रही है सीबीआई ओ एजेंसी हैगी आ जिस ते हर कोई भरोसा करदा जदो भी कोई मामला उठता है अखीर ते ओ कहंदा सीबीआई जांच करवा दो हुण सीबीआई ते ही ये जांच हो रही है सीबीआई दा मामला ही जे कचहरियां दे विच पहुंच चुक्या कोर्ट दे विच पहुंच चुक्या तां फिर इस ते सवाल उठने लाजमी है दिवाली तो बाद इस मुद्दे ते की होवेगा पता नहीं पर इत्थे तां सियासत अज ही पटाके चला रही है बहुत धन्यवाद।